अस्सलाम वालेकुम जी। कदा ठीक ठाक आप फिर बिना दसी लाइव हो गए अज ते आज जुड़ जाओ नाल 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 आज आप कल भी लाइव हुए सीगे ते जब मैं गड्डी दे विच लाइव हुआ सी मेरे ख्याल कल या परसों ते लाइव हुए थे ते वो लाइव होने का रीजन तुहानू पता ही है की सीगा। सो कई मेरे भरा विच कमेंट कर रहे हैं बई जिहड़ा फिलिस्तीन ने जिहड़ा पहला हमला जिहड़ा वो इजराइल ते कीता सीगा। सो मैं उस चीज़ नू थोड़ा जा तुहाडे सामने थोड़ा क्लीयर करनी चाहुंदा ते अज मेरे नाल इंशाल्ला बहुत वड्डे आलिम लोग इंशाल्ला वो जुड़नगे। मैं तुहानू सारा क्लीयर करदा भी क्यों क्योंकि जिहड़े अपने जिहड़ा कोई भी धर्म आ वो यही सिखाउंदा आ वे सारियां सारे जिन्ने भी सारिया दे धीआं भैण आ वो सारे बराबर ने है ना। ते ओए रौला घट करो यारा मेरे क्यों क्योंकि गल बहुत सीरियस आ ते इस करके मैं ये चाहना भी मेरा ध्यान होर किसी पासे ना जावे। सो मैं वो तुहानू क्योंकि ये जिहड़ी चीज़ है ना ये बड़ा सीरियस टॉपिक आ ये जरूरी आ है ना क्योंकि हजूर ने कहा सीगा हजूर ने तो अपनियां औरतों नू पर्दा करन वास्ते कहा भी सारियां कोई भी तुसी मान लो है ना भी कोई भी औरत है उन्होंने जाने के ये नहीं कहा भी अपनियां औरतों सारियां औरतों नू यही कहा सी भी पर्दा करो है ना ते तुहाडी शर्म ही आ तुहाडा गहना है ना। ते वो फिर अपने जिहड़े हजूर नू मानदे आ जां जिहड़े इस्लामिक बंदे ने जां जिहड़े धार्मिक बंदे ने चाहे वह हिंदू होवे सिख होवे मुसलमान होवे ईसाई होवे या किसी भी धर्म का होवे ते वो तो सारे यही कहणगे भी यार वे आप अपनियां धीआं भैणां नू है ना भी ढक के रखो वधिया रखो है ना। ते सो हजूर ने भी यही फरमान दिता सी ते फिर साडे बंदे जिहड़े अपने बंदे हैगे ने हुण फिलिस्तीन दे बंदे जिहड़े हैगे ने ते उह किद्दां इह चीज़ कर सकदे आ है ना भी उत्थे बच्चियां नू मारिया जां इजराइल दे विच बच्चियां नू मारिया जां औरतां दी इज्जत दे नाल खेडिया। मैं तुहानू सारा क्लीयर करदा वह न्यूज़ां फेक ने सारियां जो भी तुहानू दिसियां वह अमेरिका ने भी दस्सिया ते वह मेरे ख्याल इक होर देश आ उहने भी दस्सिया भी मैं आपां पहलां करदे आ इहनू क्लीयर करदे आ मैं अपने नाल ऐड होए होणगे यूसुफ खलील साहब हाँ साहब ने मलेरकोटला तो इन्होंने रिक्वेस्ट छे आ चुकी है हेलो जी अस्सलाम वालेकुम जी अस्सलाम वालेकुम वालेकुम अस्सलाम जी जी भाई ठीक हो जी अल्हम्दुलिल्लाह तू सुनाओ ठीक ठाक हो जी अल्हम्दुलिल्लाह आवाज आ रही है मेरी जी हाँ जी एक मिनट आप अपने मौलाना उस्मान साहब भी ले लिए नाल एक मिनट ਕਿੱਥੋਂ ਹੋਏਗਾ ਇੱਕ ਮਿੰਟ ਉਹਨਾਂ ਦੀ ਆਈ ਡੀ ਇਹ
ऐड कितना करी है उन्होंने बच्चे? शाही इमाम पंजाब दे नाते है। जी ये तुसी करोगे रिक्वेस्ट एक पार्टी मिनट जी? जी मैं कर। ऑफिशियल शाही इमाम तो नहीं? जी जी बिल्कुल यही है जी। ऑफिशियल शाही इमाम ना? मेरी गल हुई भी सी उन्होंने नाल ते, पर एक मिनट रुकना जी। ऑफिशियल शाही नहीं, मैंने मेल नहीं रहे भाई यार। तुसी वो उन्होंने क्या नहीं सीखा मैं क्या सी उन्होंने, पर मेरे ख्याल हो शायद ऊपर होने ही चाहिए देने हो। चले गए ने, चलो कोई नहीं, तुसी गल शुरू करो, मैं लभी जाना कुछ जी बच जी। हुण ये मसला सीगा वी, जी मैं कल परसों लाइव होया सीगा ते ओदे विच ये कहा, कहिंदे वी तुसी कहिंदे फिलिस्तीन नूं हुण कहिंदे रोंडे आ, ते कहिंदे वी जदों कहिंदे फिलिस्तीन ने इजराइल ते हमला जी कीता सीगा ਤੇ ਕਹਿੰਦੇ ਉਦੋਂ ਉਹਨਾਂ ਦੇ ਵੀ ਬੱਚੇ ਮਰੇ ਆ ਜਾਂ ਉਹਨਾਂ ਦੀਆਂ ਵੀ ਧੀਆਂ ਦੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਗਈਆਂ ਆ। ਤੇ ਹੁਣ ਤੁਸੀਂ ਇਹਦੇ ਬਾਰੇ ਦੱਸੋ ਮਾੜਾ ਜਿਹਾ। ਇਹ ਨੇ ਜੀ ਸਾਡੇ ਮੁਫਤੀ ਸਾਹਿਬ ਨੇ ਮਲੇਰਕੋਟਲਾ ਤੋਂ ਨੇ, ਤੇ ਇਹ ਤੁਹਾਨੂੰ ਦੱਸਣਗੇ ਮਾਸ਼ਾਅੱਲਾ। ਸਭ ਤੋਂ ਪਹਿਲਾਂ ਤਾਂ ਅਸਲਾਮ ਵਾਲੇਕੁਮ ਰਹਿਮਤੁੱਲਾ ਸਾਰਿਆਂ ਨੂੰ। ਤੇ ਮਾਸ਼ਾਅੱਲਾ ਤੁਸੀਂ ਬਹੁਤ ਵਧੀਆ ਟੌਪਿਕ ਦੇ ਉੱਤੇ ਜਿਹੜੀ ਵੀਡੀਓ ਰਿਕਾਰਡ ਕਰਾਈ ਸੀਗੀ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਔਰ ਮੈਨੂੰ ਲੱਗਦਾ ਹੈ ਕਿ ਜਿੰਨੇ ਵੀ ਸਾਡੇ ਇਨਸਾਫ ਪਸੰਦ ਸੈਕੂਲਰ ਭਰਾ ਨੇ, ਸਭ ਨੂੰ ਬਹੁਤ ਅੱਛਾ ਲੱਗਿਆ ਹੋਏਗਾ। ਅਤੇ ਮੈਂ ਆਪਣੇ ਜਿਹੜੇ ਨਾਜ਼ਰੀਨ ਨੇ ਉਹਨਾਂ ਨੂੰ ਵੀ ਇੱਕ ਵਾਰ ਦੱਸਦਾ ਚੱਲਣਾ ਕਿ ਸਾਡੇ ਭਾਅ ਜੀ ਜਿਹੜੇ ਖਾਨ ਸਾਹਿਬ ਨੇ, ਮਾਸ਼ਾਅੱਲਾ ਬਹੁਤ ਹੀ ਅੱਛੇ ਨੇਕ ਔਰ ਸ਼ਰੀਫ ਇਨਸਾਨ ਨੇ, ਰਹਿਮਦਿਲ ਇਨਸਾਨ ਨੇ। ਅਤੇ ਜਦੋਂ ਵੀ ਕੋਈ ਇੱਦਾਂ ਦਾ ਮਸਲਾ ਹੁੰਦਾ ਉਹਦੇ ਉੱਪਰ ਆਵਾਜ਼ ਉਠਾਉਂਦੇ ਆ। ਪਿਛਲੇ ਦਿਨ ਹੀ ਜਿਹੜੀ ਭਾਅ ਜੀ ਨੇ ਇੱਕ ਵੀਡੀਓ ਰਿਕਾਰਡ ਕੀਤੀ ਸੀ ਉਹ ਮੈਂ ਵੀ ਦੇਖੀ ਸੀਗੀ, ਅਤੇ ਬਹੁਤ ਸਾਰੇ ਲੋਕ ਉਹਦੇ ਉੱਪਰ ਕਮੈਂਟਸ ਵੀ ਕਰ ਰਹੇ ਸੀਗੇ। ਅਤੇ ਫਲਸਤੀਨ ਦਾ ਜਿਹੜਾ ਇਸ ਵਕਤ ਮਸਲਾ ਚੱਲ ਰਿਹਾ ਇਸਰਾਈਲ ਦੇ ਨਾਲ, ਇਹ ਅੱਜ ਦਾ ਨਹੀਂ ਹੈ। ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ 70 ਸਾਲ ਤੋਂ ਤਕਰੀਬਨ ਇਹ ਮਾਮਲਾ ਚੱਲਦਾ ਪਿਆ। ਔਰ ਸਭ ਤੋਂ ਪਹਿਲੇ ਮੈਂ ਦੱਸਣਾ ਚਾਹੁੰਦਾ ਕਿ ਇਸਲਾਮ ਜਿਹੜਾ ਹੈ ਉਹ ਪਿਆਰ ਔਰ ਮੁਹੱਬਤ ਦਾ ਮਜ਼ਹਬ ਹੈ, ਉਹ ਇਨਸਾਨੀਅਤ ਦਾ ਮਜ਼ਹਬ ਹੈ। ਉਹ ਕਿਸੇ ਦੇ ਉੱਪਰ ਜ਼ੁਲਮ ਜਾਂ ਤਸ਼ੱਦਦ ਕਰਨ ਦੀ ਹਰਗਿਜ਼ ਇਜਾਜ਼ਤ ਨਹੀਂ ਦਿੰਦਾ। ਮੇਰਾ ਕਿਉਂਕਿ ਸੰਬੰਧ ਖੁਦ ਮਲੇਰਕੋਟਲਾ ਹਾ ਦੇ ਨਾਰੇ ਦੀ ਧਰਤੀ ਦੇ ਨਾਲ ਹੈ, ਜਦੋਂ ਸੂਬਾ ਸਰਹੰਦ ਨੇ ਛੋਟੇ ਸਾਹਿਬਜ਼ਾਦਿਆਂ ਦੇ ਉੱਪਰ ਜ਼ੁਲਮ ਕੀਤਾ, ਉਹਨਾਂ ਨੂੰ ਜ਼ਿੰਦਾ ਦੀਵਾਰਾਂ ਦੇ ਵਿੱਚ ਚਿਣਵਾਉਣ ਦਾ ਹੁਕਮ ਜਾਰੀ ਕੀਤਾ, ਤਾਂ ਅਦਾਲਤ ਜਦੋਂ ਲੱਗੀ ਹੋਈ ਸੀ ਉੱਥੇ ਨਵਾਬ ਮਲੇਰਕੋਟਲਾ ਮੌਜੂਦ ਸਨ। ਉਹਨਾਂ ਨੇ ਭਰੀ ਅਦਾਲਤ ਦੇ ਅੰਦਰ ਇਹਦੀ ਨਿਖੇਧੀ ਕੀਤੀ ਔਰ ਇਹ ਕਿਹਾ ਕਿ ਇਸਲਾਮ ਜਿਹੜਾ ਹੈ ਉਹ ਬੱਚਿਆਂ ਔਰ ਔਰਤਾਂ ਦੇ ਉੱਪਰ ਜ਼ੁਲਮ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਇਸ ਲਈ ਮੈਂ ਤੁਹਾਡੀ ਇਸ ਅਦਾਲਤ ਨੂੰ ਛੱਡਦਾ ਔਰ ਤੁਹਾਡੇ ਇਸ ਫੈਸਲੇ ਨੂੰ ਨਹੀਂ ਮੰਨਦਾ। ਉਹ ਇਹ ਕਹਿ ਕੇ ਹਾ ਦਾ ਨਾਰਾ ਮਾਰ ਕੇ ਅਦਾਲਤ ਚੋਂ ਉੱਠ ਕੇ ਚਲੇ ਗਏ ਸਨ। ਇਸ ਦੇ ਨਾਲ ਹੀ ਮੁਹੰਮਦ ਅਰਬੀ ਸੱਲੱਲਾਹੁ ਅਲੈਹਿ ਵਸੱਲਮ ਜਦੋਂ ਦੁਨੀਆ ਤੇ ਤਸ਼ਰੀਫ ਲਿਆਏ ਤਾਂ ਆਪ ਨੇ ਆ ਕੇ ਪਿਆਰ ਔਰ ਮੁਹੱਬਤ ਦੇ ਪੈਗਾਮ ਨੂੰ ਆਮ ਕੀਤਾ। ਇੱਕੋ ਹੀ ਦਸਤਰਖਾਨ ਦੇ ਉੱਪਰ ਕਾਲੇ ਗੋਰੇ ਨੂੰ, ਅਮੀਰ ਗਰੀਬ ਨੂੰ, ਪੇਂਡੂ ਤੇ ਸ਼ਹਿਰੀ ਨੂੰ ਜਮ੍ਹਾਂ ਕੀਤਾ ਔਰ ਇਹ ਪੈਗਾਮ ਦਿੱਤਾ, ਮੈਸੇਜ ਦਿੱਤਾ ਪੂਰੀ ਦੁਨੀਆ ਨੂੰ ਕਿ ਇਸਲਾਮ ਜਿਹੜਾ ਉਹ ਛੂਆਛੂਤ ਦੀ ਬਿਮਾਰੀ ਨੂੰ ਖਤਮ ਕਰਨ ਲਈ ਆਇਆ, ਪਿਆਰੋ ਮੁਹੱਬਤ ਨੂੰ ਫੈਲਾਉਣ ਲਈ ਆਇਆ, ਜ਼ੁਲਮ ਦਾ ਖਾਤਮਾ ਕਰਨ ਦੇ ਲਈ ਆਇਆ। ਜ਼ੁਲਮ ਜਿਹੜਾ ਹੁੰਦਾ ਹੈ ਉਹ ਕਿਸੇ ਵੀ ਕਮਿਊਨਿਟੀ ਦੇ ਉੱਪਰ ਹੋਵੇ, ਜ਼ੁਲਮ ਜ਼ੁਲਮ ਹੈ। ਅਗਰ ਜ਼ੁਲਮ ਯਹੂਦੀਆਂ ਦੇ ਉੱਪਰ ਹੋ ਰਿਹਾ ਤਾਂ ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਅਗਰ ਜ਼ੁਲਮ ਸਾਡੇ ਹਿੰਦੂ ਭਰਾਵਾਂ ਦੇ ਉੱਪਰ ਹੋ ਰਿਹਾ ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਅਗਰ ਜ਼ੁਲਮ ਸਿੱਖ ਭਰਾਵਾਂ ਤੇ ਹੋ ਰਿਹਾ, ਦਲਿਤ ਭਰਾਵਾਂ ਤੇ ਹੋ ਰਿਹਾ, ਈਸਾਈਆਂ ਤੇ ਹੋ ਰਿਹਾ, ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਲੇਕਿਨ ਅਗਰ ਕੋਈ ਜ਼ਬਰਦਸਤੀ ਸਾਡੇ ਉੱਪਰ ਆ ਕੇ
धक्काशाही करे, जुल्म करे तां उहनूं सहना वी गुनाह। जिदां जुल्म करना गुनाह है जी जी, जुल्म नूं सहना वी गुनाह है। मुहम्मद अरबी सल्लल्लाहु अलैहि वसल्लम दुनिया तों जुल्म तारीकी नूं और जड़ियां हनेरा छाया हुआ सी दुनिया च, उहनूं खत्म करन लई आया सी। इसी वजह करके कुरान च अल्लाह करीम ने फरमाया, वमा अरसलनाका इल्ला रहमतल लिल आलमीन, हमने आपको पूरी दुनिया के लिए रहमत बना के भेजा है, सिर्फ मुसलमानों के लिए नहीं। मुहम्मद अरबी सल्लल्लाहु अलैहि वसल्लम सिर्फ मुसलमानों के पैगंबर नहीं सन, और पूरी दुनिया के वास्ते रहमत बना के भेजे गए सी। तो इसलिए पंजाब की सरजमीन वो सरजमीन है कि जड़ी जरखेज है, जिथे अमनो अमान है, प्यार और मुहब्बत है। पंजाबी बड़े दिल गुरदे वाले लोग होंगे, पंजाबी वो लोग ने कि जिन्हों की मिसाल पूरी दुनिया के अंदर अमनो अमान आपसी भाईचारे को लैके अलहमदुल्ला दी जाती है। तो मैं समझदा कि जी जिथे भी कितने कोई जुल्म होवे, धक्का होवे, कोई बोले ना बोले, पंजाबी हमेशा तो बोलते आए है, तो इंशाला कयामत तक बोलते रहेंगे। भावें साढ़े अच्छा सामने किन्नी ही दिक्कत होवे, किन्नी ही परेशानी होवे, किन्नी ही सानू डराया जावे या धमकाया जावे, पंजाबियों की शान जिहड़ी है वह वक्री है। ईमान वाले जिहड़े हुंदे है देखो जी। सब देखो हालत है कि आ बई बंदे तो डरना जी कभी सीखे ही नहीं है माशाल्लाह ना? जी ते वो अल्लाह तो जी डरते हैं, अल्लाह वाहिगुरु अकाल पुरख जी है ना, उस रब तो डरता है ना। ते चाहे कोई भी कुछ भी मैनू कुछ भी कही जावे, जिहड़ी सच गल है, हक जी गल है ना। हुण देखो पहले मैनू नहीं सी पता जी बई, मैनू मैनू इस खबर का पता नहीं क्यों, क्योंकि उस्ताद नुसरत फतेह अली खान साहब का जन्मदिन सीगा जी ते रोजे चलते सी मेरे, ते मैं सिर्फ ओहदे विच ही सीगा है ना, जी ते नहीं सी पता। ते मैनू फिर जदों हौली हौली पता लगा भी इदा इदा करके आ गल हुई है, ते फिर मैं तां करके होया है ना लाइव। ते मैं कहा यार ये जरूरी चाहिदा है, क्यों, क्योंकि क्योंकि असी जुट है, बिल्कुल सारे सारे भरा हैं, चाहे बिल्कुल हिंदू ने, चाहे मुसलमान ने, चाहे जी सिख ने है ना, किसी ते भी होवे। ते आ हुण जदों अपना होया सीगा किसान मजदूर जी जी एकता जी जी जिंदाबाद, जदों जी जी आपां माशा जी सीगा ना जी सारे ने, तो आपां सारे जी खड़े सी, सारे जाने सीगे है ना। तो आपां नूं सारे नूं खड़ना चाहीदा। हुण ये भी हुण इहनां नूं ये सच्चाई ये दसो भी जिहड़ियां न्यूज़ां वो ला रहे, वो अमेरिका ने भी दस्या है ना, वो अमेरिका ने भी दस्या न्यूज़ां दे विच, तुसीं सर्च करके देख सकदे हो, अमेरिका ने भी दस्या भी फेक आ वो, भी जिहड़ा कहिंदे सीगे भी फिलिस्तीन ने इजराइल दे उत्ते इदां करके तशद्दुद कीता इन्ना है ना। तुसीं ओहदे बारे माड़ा जिहा चानणा पाओ जल्दी देखो जी, जल्दी, फिर टाइम भी नमाज दा गल वेला जिहड़ी इंशाल्लाह। है वो इदां है कि इहनूं इदां आपां समझ सकदे हां कि जिदां साडे भारत दे उपर चंद अंग्रेज़ां ने आ के कब्जा कीता सी, कारोबार शुरू कीता सीगा, फिर हौले हौले पूरे मुल्क दे जी उपर जी उहनां ने कब्जा कर लिया। तां साडे मुल्क दे बसण वाले जी सारे धर्मां दे लोकां ने इकजुट हो के गुलामी तों छुटकारा पाउण दे लई अपने मुल्क नूं आजाद कराया। 1947 साडा देश जिहड़ा आजाद हो गया। बिल्कुल इदां ही फलस्तीन के जी अंदर चंद इसराइलियां ने जाके उत्थे रहना शुरू किया, तो फलस्तीन के लोगों ने प्यार और मुहब्बत का मुजहरा करते हुए उन्होंने पनाह दी, तो फिर उन्होंने हौली हौली उत्थे कब्जा शुरू किया, झगड़े शुरू हो गए। 1948 के अंदर यूएनए ने उन्होंने दरम्यान ही फैसला करा दिता, कुछ हिस्सा जोड़ा सगा वह फलस्तीन में देता, तो कुछ हिस्सा जोड़ा सी इसराइल में देता, ताकि झगड़ा जोड़ा लड़ाई अगे ना वधे। लेकिन उस ठीक 1 साल तो बाद उन्होंने यूएनए का जोड़ा भी मुआहदा सगा ओदियां धज्जियां उड़ाते हुए उन्होंने खत्म करते हुए कतलो गारत फसाद मारा मारी इसराइलिया ने शुरू कर दी। तो वह सिलसिला 1948 जी तो लैके हुण तक जोड़ा चलता आ रहा है, तकरीबन 70-75 साल हो गए। तो ये उपर कोई जी जी बंदा नहीं बोलता, और ये मुतालक किसी ने अज तक नहीं किया कि यह दहशतगर्दी है। लेकिन अज जदों उत्थे मारा मारी का आलम है, मासूम बच्चे और साढ़े बुजुर्गों को मारिया जा रहा। हुणे 1 घंटा पहला मैं खबर आई कि हॉस्पिटल के अंदर जो लोग एडमिट सके उन्होंने उपर हमला किया गया, 1,000 तो वध लोग मारे गए। उधर मासूम दसो लोग ने और बेकस लोग ने, मजबूर लोग ने, और निहत्ते लोग ने, जो पहले ही बीमार ने उन्होंने मारा जा रहा है। तो इस्लाम इन चीजों की इजाजत नहीं दिता। यह गुंडागर्दी जड़ी है ये इसराइल ने शुरू की है और 70 साल तो चलती पई है, ये कोई अज की लड़ाई नहीं है। वो लोग अपनी सरजमीन अपने वतन छुड़ाने के लिए लड़ाई लड़ रहे, आजादी की लड़ाई लड़ जी रहे हैं। वो कोई किसी तो कोई धक्का नहीं कर रहे, जी और किसी वो अपना हक मांग रहे हैं। जिदा सन ने अपने वतन साढ़े बुजुर्गों ने खून दे के आजाद कराया सीगा,
इसी तरह वह फलस्तीनी लोग भी अपनी सरजमीन आजाद करा रहे हैं। फलस्तीन के साडा 9 मार्च का रिश्ता, उत्थे मस्जिद अक्सा बैतुल मुकद्दस है। मैं सारे ये दसना चाहना अपने वीरां अपने भरावां कि बैतुल मुकद्दस की मुहब्बत मुसलमान के दिल के कोई चाह के भी नहीं कर सकता, ते वो साडा किबला है, अव्वल है। असी बैतुल मुकद्दस वल 17 महीने रुक करके नमाज पढ़ी है। मुहम्मद अरबी सल्लल्लाहु अलैहि माशाल्लाह वसल्लम तो सहाबा किराम ने पूछा, अल्लाह के नबी बरकत वाली जगह केड़ी है? आपने फरमाया कि बरकत वाली जगह जड़ी है वह बैतुल मुकद्दस है। आप सल्लल्लाहु अलैहि वसल्लम ने फरमाया कि एक गिरोह ऐसा होएगा जड़ा हमेशा हक वास्ते जुल्म के खिलाफ लड़दा रहेगा। उन्होंने को ताकत नहीं होगी, पैसा नहीं होएगा, उन्होंने को दौलत नहीं होगी, लेकिन उसके बावजूद भी वो लोग हमेशा लड़ते रहेंगे। सहाबा किराम ने पूछा, अल्लाह के नबी वो लोग कौन होंगे? अल्लाह के नबी ने फरमाया कि वो अल कुदुस अल कुदुस अल कुदुस, यानी वो बैतुल मुकद्दस दे लोग, फलस्तीन दे रहने वाले लोग होंगे। जब भी किसी के ऊपर जुल्म होएगा, चाहे कोई भी कम्युनिटी होवे, उत्थे दे लोग हमेशा हक की आवाज नू जुल्म दे खिलाफ बुलंद करते रहेंगे। इसी तरह साडे नबी हुए ने हजरत इब्राहिम अली सलाम, जिन्हां ने हिजरत की फलस्तीन वाल, हजरत जकरिया अली सलाम जिन्हां दा उत्थे मेहराब फलस्तीन दे अंदर बनाया होया है। मुहम्मद अरबी सल्लल्लाहु अलैहि वसल्लम नू जदों जमीन तो ले जाके आसमाना की सैर कराई अल्लाह ताला की तरफ तो, मेराज का वाकया जिन्हों असी कहने हैं कुरान च मशहूर है, ते वो भी बैतुल मुकद्दस के अंदरों ही आप सल्लल्लाहु अलैहि वसल्लम सवार होके आसमाना ते गए सी। इको रात के अंदर आप नू जन्नत जहन्नम और सारा निजाम जड़ा वो दिखाया गया। आप सल्लल्लाहु अलैहि वसल्लम ने बैतुल मुकद्दस के अंदर तमाम अंबिया कराम वाली मुसलात वसलाम नमाज पढ़ाई, सारे नबियां ने मेरे सोहने रसूल के पिछे नमाज पढ़ी। यो बैतुल मुकद्दस है जिदे नाल साडा दिल जान सारा कुछ जुड़िया होया है। तो इसलिए किसी भी बंदे नू ये हक नहीं है कि वो कहे कि ये दहशतगर्द ने, और वो कहे कि तुसी फलस्तीन दे बारे ना बोलो, तुसी फलस्तीनियों के हक च ना बोलो। फलस्तीन एक धार्मिक मुद्दा नहीं है, फलस्तीन इंसानियत का मसला है। सब तो पहला ये बिल्कुल इंसानियत बिल्कुल की लड़ाई है, धर्म बाद इच है। मेरे सोहने रसूल ने मस्जिद नबवी के अंदर अपने दौर के अंदर गैरां नू सीने नाल लाया, गैरां नू बिठा के खाना खिलाया, गैरां नू पनाह दिती, गैरां नू कपड़ा पहनाया, और गैरां दे नाल ओ सलूक किया जिदी वजह करके पूरी दुनिया के अंदर अलहमदुल्ला इस्लाम फैलिया और तेजी के नाल फैल रहा है। कोई होर वजह नहीं सी, असी लड़ाई थोड़ी जी की सी, कोई हथियार थोड़ी सी। मेरे नबी दे अखलाक इन्ने सोहने सी कि कुरान ने फरमाया कयामत तक ऐसे अखलाक वाला बंदा नहीं आएगा। उन्होंने उन्होंने तो देख के ही लोग है ना ईमानदार भी जान के रब राह जी वाल तुर बिल्कुल पेंदे होंगे बिल्कुल। सी है ना, ऐसी है ना ऐसे पैगंबर और भेजे सब अल्लाह तो ने वड्डी गल बई है जी ना। ये है कि मक्का वो शहर जिथे मेरे नबी सल्लल्लाहु अलैहि वसल्लम पैदा हुए। जदों मेरे नबी सल्लल्लाहु अलैहि वसल्लम ने हाँ जी ये दावत दी कि रब इक है उसकी इबादत करो, तो मक्के के बड़े बड़े लोग और सरदार आपके दुश्मन बन गए, पत्थर मारन लग पे, गालां कढ़न लग पे, आप दो खून बहन लग जाता सी, लेकिन आपने कदे किसी को बददुआ नहीं सी दी। वो मेरा सोहना करीम सी, वो तो दुनिया के उपर रहमत लेके आया सी, ते मेरे नबी नू मक्का बिल्कुल छड़न पर वो लोगों ने मजबूर कर दिता। फिर एक वक्त आया कि जदों मेरे नबी सल्लल्लाहु अलैहि वसल्लम ने मक्के दी सरजमीन नू फतह किया, और फतह करने तो बाद जब पूरी ताकत और पावर दे अंदर आ गए, उस दिन मक्के दे अंदर बैतुल ओथे बैतुल्ला दे अंदर आके की ऐलान किया कि अज किसी का कोई इंतकाम नहीं लिता जाएगा, अज सारे नू खुली माफी है। ताकत सी, पावर आया सी, मेरे नबी ने किसी का इंतकाम नहीं लिता, मेरे नबी ने किसी का बदला नहीं लिता। अज लोग कहते कि ये दहशतगर्दी है, अज लोग कहते कि इस्लाम जोर और जबरदस्ती का मजहब। कुरान कहता है ला इकराह फिद्दीन, दीन च कोई जबरदस्ती नहीं है, तो आने हर एक दे नाल हुसने सलूक करना है। दावत दे दो दीन दी, कबूल करदा कोई ठीक नहीं कबूल करदा ना, सी रिस्पेक्ट सब दी है, मान सब दा, सत्कार सब दा। देखो जी, उन्होंने भी किया भी चलो भी जेड़ा जेड़ा आपो अपने धर्म दे बिल्कुल विच हैगा आ वो बहुत वधिया गल है। आपो अपने धर्म नु मनो वधिया तरीके दे नाल, जो जो तुहाडे ग्रंथां दे विच लिखिया होया है, जो जो माशाल्लाह जिहड़ियां पाक जी किताबां उतरियां ने है ना, ते या गुरु ग्रंथ साहिब है जिवें हुण तुर की जी बाणी जदों आई है, ते उन्होंने भी सिखां नु भी यही किया भी हाँ भी जो जो गुरु ग्रंथ साहिब दे विच बाणी दर्ज है ते तुसी
ਉਹਨਾਂ ਨੂੰ ਮੰਨੋ ਕਿਉਂ ਗੁਰੂ ਮਾਨਿਓ जी ਗ੍ਰੰਥ ਹੈਨਾ ਤੇ ਗੁਰੂ ਕੀ ਹੈ ਗੁਰੂ ਕੀ ਹੈ ਵੀ ਜਿਹੜਾ ਤੁਹਾਨੂੰ ਗੂ ਦਾ ਮਤਲਬ ਹੁੰਦਾ ਹਨੇਰਾ ਤੇ ਰੂ ਦਾ ਮਤਲਬ ਹੁੰਦਾ जी ਰੋਸ਼ਨੀ ਹੈਨਾ ਜਿਹੜਾ ਤੁਹਾਨੂੰ ਹਨੇਰੇ ਦੇ ਵਿੱਚੋਂ ਕੱਢ ਕੇ ਰੋਸ਼ਨੀ ਦੇ ਵਿੱਚ ਪਾਉਂਦਾ ਉਹ ਤੁਹਾਡਾ ਗੁਰੂ ਹੈ ਸੋ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੋ ਤੇ ਉਹ ਜਿੱਦਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਤੁਸੀਂ ਓਦਾਂ ਆਪਣੀ ਜ਼ਿੰਦਗੀ ਬਤੀਤ ਕਰੋਗੇ ਤੇ ਉਹ ਹੋਰ ਵੀ ਹਨਾ ਵੀ ਜਾਣ ਕੇ ਤੁਹਾਡਾ ਜੀਵਨ ਵਧੀਆ ਹੋਵੇਗਾ ਹਨਾ ਏਦਾਂ ਹੀ ਹਰੇਕ ਕਿਤਾਬ ਦੇ ਵਿੱਚ ਲਿਖਿਆ ਆ ਹਨਾ ਹਰੇਕ ਅੱਲਾ ਦੀ ਕਿਤਾਬ ਦੇ ਵਿੱਚ ਹਰੇਕ ਪਾਕ ਕਲਾਮ ਦੇ ਵਿੱਚ ਹਰੇਕ ਦੇ ਵਿੱਚ ਲਿਖਿਆ ਆ ਹਨਾ ਕੋਈ ਵੀ ਮਜ਼ਹਬ ਜਿਹੜਾ ਬਈ ਉਹ ਨਾ ਦਹਿਸ਼ਤਗਰਦੀ ਦੀ ਜਾਂ ਨਫ਼ਰਤ ਦੀ ਤਾਲੀਮ ਨਹੀਂ ਦਿੰਦਾ ਅਸੀਂ ਸਭ ਦੀ ਰਿਸਪੈਕਟ ਇਜਾਜ਼ਤ ਦੇ ਹਰ ਮਜ਼ਹਬ ਮੁਹੱਬਤ ਦੀ ਤਾਲੀਮ ਦਿੰਦਾ ਗੁਰੂ ਗ੍ਰੰਥ ਸਾਹਿਬ ਨੂੰ ਦੇਖ ਲਓ ਉਹਦੇ ਵਿੱਚ ਬਾਬਾ ਫਰੀਦ ਜੀ ਦੇ ਜਿਹੜੇ ਸਲੋਕ ਨੇ ਸਭ ਤੋਂ ਜ਼ਿਆਦਾ ਨੇ ਉਹ ਮੁਸਲਮਾਨ ਸੀਗੇ ਸਾਈ ਮੀਆਂ ਮੀਰ ਜੀ ਨੂੰ ਦੇਖ ਲਓ ਨਬੀ ਖਾਨ ਨੂੰ ਦੇਖ ਲਓ ਗਨੀ ਖਾਨ ਨੂੰ ਦੇਖ ਲਓ ਪੀਰ ਬੁੱਧੂ ਸ਼ਾਹ ਜੀ ਨੂੰ ਦੇਖ ਲਓ ਤੇ ਇਸੇ ਤਰ੍ਹਾਂ ਆਪਣੇ ਹਿੰਦੂ ਭਰਾਵਾਂ ਦਾ ਜਿਹੜਾ ਮਜ਼ਹਬ ਹੈ ਕੋਈ ਵੀ ਧਰਮ ਹੋਵੇ ਚਾਹੇ ਸਿੱਖ ਹੋਣ ਹਿੰਦੂ ਹੋਣ ਦਲਿਤ ਹੋਣ ਕੋਈ ਧਰਮ ਵੀ ਇਹਦੀ ਇਜਾਜ਼ਤ ਨਹੀਂ ਦਿੰਦਾ ਔਰ ਸਾਡੇ ਮੁਲਕ ਦੇ ਜਿਹੜੇ ਸੈਕੂਲਰ ਵਸਨੀਕ ਨੇ ਉਹ ਵੀ ਇਹਦੇ ਖਿਲਾਫ ਨੇ ਔਰ ਮੈਂ ਇੱਥੋਂ ਤੱਕ ਕਹਿਣਾ ਕਿ ਬਰਤਾਨੀਆ ਵਿੱਚ ਅਮਰੀਕਾ ਵਿੱਚ ਵੀ ਬਹੁਤ ਸੈਕੂਲਰ ਲੋਕ ਐਸੇ ਹੈ ਜਿਹੜੇ ਪ੍ਰੋਟੈਸਟ ਕਰ ਰਹੇ ਨੇ ਇਸਰਾਇਲ ਦੀਆਂ ਇੰਨੀਆਂ ਹਰਕਤਾਂ ਦੇ ਖਿਲਾਫ ਉਹ ਕੋਈ ਨਹੀਂ ਦਿਖਾ ਰਿਹਾ ਉਹਨਾਂ ਦੇ ਬਾਰੇ ਕੋਈ ਨਹੀਂ ਦੱਸ ਰਿਹਾ ਤੇ ਅੱਜ ਸਾਨੂੰ ਜਿਹੜੀ ਅੱਗ ਲੱਗੀ ਹੈ ਜਾਂ ਤੁਹਾਡੇ ਦਿਲ ਦੇ ਵਿੱਚ ਜਿਹੜੀ ਪੀੜ ਹੈ ਬਾਈ ਜੀ ਉਹ ਇਨਸਾਨੀਅਤ ਦੀ ਹੈ ਧਰਮ ਤਾਂ ਬਾਅਦ ਵਿੱਚ ਮੇਰੇ ਨਬੀ ਨੇ ਤਾਂ ਇਨਸਾਨੀਅਤ ਦਾ ਪੈਗਾਮ ਦਿੱਤਾ ਹੈ ਨਾ ਦੇਖੋ ਮੈਂ ਭਾਈ ਯਾਰ ਮੈਂ ਨਾ ਮੈਨੂੰ ਵੀਡੀਓ ਵੀਡੀਓ ਆ ਗਈ ਜਿੱਦਾਂ ਮੈਨੂੰ ਵੀਡੀਓ ਭੇਜਿਆ ਕਿਸੇ ਨੇ ਤੇ ਉਹ ਮੈਂ ਜਦੋਂ ਦੇਖਿਆ ਬੱਚੇ ਰੋ ਰਹੇ ਆ ਬੱਚੇ ਲਹੂ ਲੁਹਾਨ ਹੋਏ ਆ ਹੁਣ ਮੈਨੂੰ ਤੇ ਇਹ ਤਾਂ ਪਤਾ ਨੀ ਤੇ ਮੈਨੂੰ ਤੇ ਇਹ ਵੀ ਨੀ ਸੀ ਪਤਾ ਬਈ ਕਿਉਂ ਆਪਾਂ ਤਾਂ ਕਲਾਕਾਰ ਲੋਕ ਆ ਬਾਈ ਜੀ ਹਨਾ ਤੇ ਆਪਾਂ ਨੂੰ ਤਾਂ ਆਪਣੇ ਰਿਆਜ਼ ਤੋਂ ਜਾਂ ਹੋਰ ਚੀਜ਼ਾਂ ਤੋਂ ਮੰਨ ਲਓ ਕਿੰਨਾ ਸ਼ੈਡਿਊਲ ਬਿਜ਼ੀ ਹੁੰਦਾ ਨਾ ਕਦੀ ਕਦੀ ਰਿਆਜ਼ ਕਦੀ ਸਟੂਡੀਓ ਕਦੀ ਕਿਸੇ ਪਾਸੇ ਕਦੀ ਕਿਸੇ ਪਾਸੇ ਪਰ ਜੋ ਹੈ ਕਿ ਇਨਸਾਨੀਅਤ ਹੈ ਉਹ ਵੀ ਬਹੁਤ ਜ਼ਰੂਰੀ ਹੈ ਪਰ ਮੈਨੂੰ ਨਹੀਂ ਸੀ ਪਤਾ ਮੈਂ ਟੂ ਬੀ ਓਨੈਸਟ ਮੈਂ ਕਹਿੰਦਾ ਮੈਨੂੰ ਨਹੀਂ ਸੀ ਪਤਾ ਹਨਾ ਮੈਨੂੰ ਫਲਸਤੀਨ ਬਾਰੇ ਵੀ ਨਹੀਂ ਸੀ ਪਤਾ ਇੰਨਾ ਮੈਂ ਐਵੇਂ ਝੂਠ ਨਹੀਂ ਮਾਰਦਾ ਮੈਂ ਫਲਸਤੀਨ ਬਾਰੇ ਮੈਨੂੰ ਨਹੀਂ ਸੀ ਪਤਾ ਇੰਨਾ ਹਨਾ ਤੇ ਉਹ ਜਾਣੀ ਕਿ ਉੜਦੀ ਉੜਦੀ ਓਦਾਂ ਖਬਰ ਆਉਂਦੀ ਸੀ ਮਾੜੀ ਮਾੜੀ ਪਰ ਮੈਨੂੰ ਪ੍ਰੋਪਰ ਤਰੀਕੇ ਨਾਲ ਨਹੀਂ ਸੀ ਪਤਾ ਵੀ ਕੀ ਚੱਕਰ ਵੱਕਰ ਹੋਇਆ ਫਿਰ ਜਦੋਂ ਮੈਨੂੰ ਤੁਸੀਂ ਨਾ ਦਰਦਨਾਕ ਵੀਡੀਓ ਵੀ ਦੇਖ ਕੇ ਭਾਵੁਕ ਹੋਏ ਥੋ ਤੋਂ ਬਰਦਾਸ਼ਤ ਨਹੀਂ ਹੋ ਸਕਿਆ ਮੈਂ ਉਹ ਜਦੋਂ ਮੈਂ ਦੇਖਿਆ ਤੇ ਮੈਂ ਬੜਾ ਮੇਰਾ ਨਾ ਮਨ ਖਰਾਬ ਹੋਇਆ ਹਨਾ ਤੇ ਮੈਂ ਕਿਹਾ ਯਾਰ ਨਿਆਣਿਆਂ ਦਾ ਕੀ ਕਸੂਰ ਹੈ ਵਿਚਾਰਿਆਂ ਦਾ ਚਲੋ ਲੜਾਈ ਹੋਊਗੀ ਮੈਨੂੰ ਨਹੀਂ ਸੀ ਪਤਾ ਕਿ ਮੈਨੂੰ ਨਹੀਂ ਪਤਾ ਮੈਨੂੰ ਹਜੇ ਵੀ ਨਹੀਂ ਵੀ ਕਿਹਦੀ ਗਲਤੀ ਆ ਕਿਹਦੀ ਨਹੀਂ ਗਲਤੀ ਠੀਕ ਹੈ ਮੈਂ ਇਸ ਚੀਜ਼ ਚ ਮੈਂ ਤਾਂ ਕਹਿੰਦਾ ਵੀ ਜੰਗ ਨਹੀਂ ਹੋਣੀ ਚਾਹੀਦੀ ਠੀਕ ਹੈ ਜੀ ਹਜ਼ੂਰ ਪਿਆਰ ਦਾ ਇੱਕ ਸੁਨੇਹਾ ਦੇ ਕੇ ਗਏ ਆ ਤੇ ਹੁਣ ਹਜ਼ਰਤ ਅਲੀ ਮੌਲਾ ਮੁਸ਼ਕਿਲ ਕੁਸ਼ਾ ਨੇ ਉਹ ਯਹੂਦੀ ਜਿਹੜੇ ਬਜ਼ੁਰਗ ਸੀਗੇ ਉਹਨਾਂ ਦਾ ਕਿੰਨਾ ਇਤਰਾਮ ਕੀਤਾ ਸੀ ਜਦੋਂ ਸਮਾਂ ਰੁਕ ਗਿਆ ਜਦੋਂ ਸਮਾਂ ਰੁਕ ਗਿਆ ਸੀ ਹਜ਼ੂਰ ਰੁਕੂ ਦੇ ਵਿੱਚ ਗਏ ਸੀਗੇ ਤੇ ਬਜ਼ੁਰਗ ਸੀ ਤੇ ਉਹ ਤੁਰੇ ਜਾ ਰਹੇ ਸੀ ਯਹੂਦੀਆਂ ਦੇ ਆ ਇਜ਼ਰਾਈਲੀ ਜਿਹੜੇ ਆ ਹਨਾ ਇਹਨਾਂ ਦੇ ਬਜ਼ੁਰਗ ਮੈਂ ਤੁਹਾਨੂੰ ਇੱਕ ਵਾਕਿਆ ਸੁਣਾਉਣਾ ਤੁਹਾਨੂੰ ਸਾਰਿਆਂ ਨੂੰ ਤੁਸੀਂ ਸਾਰੇ ਹੁਣ ਜੁੜੇ ਹੋਏ ਹੋ ਨਾਲ ਇਹ ਬੜਾ ਇੰਟਰਸਟਿੰਗ ਵਾਕਿਆ ਹੈ ਦੁਨੀਆਂ ਦੇ ਵਿੱਚ ਚਾਰ ਵਾਰੀ ਸਮਾਂ ਰੁਕਿਆ ਪੂਰੀ ਦੁਨੀਆਂ ਦੇ ਵਿੱਚ ਜੀ ਜੀ ਮੈਂ ਠੀਕ ਕਹਿ ਰਿਹਾ ਮੁਖੀ ਸਾਹਿਬ ਜੀ ਚਾਰ ਵਾਰੀ ਸਮਾਂ ਰੁਕਿਆ ਪਹਿਲਾ ਜਦੋਂ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਮਿਹਰਾਜ ਤੇ ਗਏ ਆ ਦੂਸਰਾ ਜਦੋਂ ਹਜ਼ਰਤ ਬੀਬੀ ਫਾਤਿਮਾ ਉਹਨਾਂ ਦੇ ਪੇਸ਼ਾਨੀ ਦੇ ਦੋ ਵਾਲ ਨਜ਼ਰ ਆ ਗਏ ਸੀਗੇ ਠੀਕ ਹੈ ਉਦੋਂ ਤੇ ਤੀਸਰਾ ਜਦੋਂ ਹਜ਼ਰਤ ਬਿਲਾਲ ਨੂੰ ਅਜ਼ਾਨ ਦੇਣ ਤੋਂ ਮਨਾ ਕਰ ਦਿੱਤਾ ਸੀ ਹਜ਼ਰਤ ਬਿਲਾਲ ਤੋਂ ਅਜ਼ਾਨ ਨਹੀਂ ਦਵਾਈ ਸੀ ਤੇ ਚੌਥਾ ਜਦੋਂ ਹਜ਼ਰਤ ਅਲੀ ਦੀ ਨਮਾਜ਼ ਕਜ਼ਾ ਹੋਣ ਲੱਗੀ ਸੀ ਹਨਾ ਤੇ ਉਹ ਪਤਾ ਕਿੱਦਾਂ ਹੋਣ ਲੱਗੀ ਸੀ ਇਹੀ ਯਹੂਦੀ ਦੀ ਮੈਂ ਗੱਲ ਦੱਸਦਾ ਵਾਂ ਜਿਹੜੀ ਯਹੂਦੀ ਨੇ ਨਾ ਆਪਣੇ ਇਜ਼ਰਾਈਲੀ ਜਿਹੜੇ ਜਿਹੜੇ ਤੇ ਮੈਂ ਇਹਨਾਂ ਦੀ ਗੱਲ ਹੀ ਦੱਸਦਾ ਇਜ਼ਰਾਈਲੀਆਂ ਦਾ ਕੋਈ ਯਹੂਦੀਆਂ ਦਾ ਕੋਈ ਬਜ਼ੁਰਗ ਸੀ ਤੁਰਿਆ ਜਾਂਦਾ ਸੀ ਤੇ ਹਜ਼ਰਤ ਅਲੀ ਪਿੱਛੇ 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 ਆ ਰਹੇ ਆ ਤੇ ਨਮਾਜ਼ ਉਹਨਾਂ ਦੀ ਕਜ਼ਾ ਹੋਣ ਲੱਗੀ ਆ ਤੇ ਉਹ ਪਹਿਲਾਂ ਪਹਿਲਾਂ ਤੇਜ਼ ਤੇਜ਼ ਆ ਰਹੇ ਆ ਤੇ ਜਦੋਂ ਉਹਨਾਂ ਨੇ ਬਜ਼ੁਰਗ ਨੂੰ ਦੇਖਿਆ ਉਹ ਇੱਦਾਂ ਝੁੱਕ ਕੇ ਇੱਦਾਂ ਤੁਰ ਰਿਹਾ ਸੀ ਬਜ਼ੁਰਗ ਤੇ ਹਜ਼ਰਤ ਅਲੀ ਨੇ ਉਹ ਤੋਂ ਪਿੱਛੇ ਪਿੱਛੇ ਤੁਰਨਾ ਸ਼ੁਰੂ ਕਰ ਦਿੱਤਾ ਬਜ਼ੁਰਗ ਤੋਂ ਜਦ ਤੱਕ ਮਸਜਿਦ ਆਈ ਨਹੀਂ ਉਦੋਂ ਤੱਕ ਉਹਨਾਂ ਨੇ ਜਦੋਂ ਤੱਕ ਮਸਜਿਦ ਦਾ ਮੋੜ ਉਹ ਬਜ਼ੁਰਗ ਨੇ ਕੱਟਿਆ ਨਹੀਂ ਉਦੋਂ ਤੱਕ ਹਜ਼ਰਤ ਅਲੀ ਉਹ ਤੋਂ ਅੱਗੇ ਨਹੀਂ ਗਏ ਠੀਕ ਹੈ ਜੀ ਹਜ਼ਰਤ ਅਲੀ ਉਹ ਤੋਂ ਅੱਗੇ ਨਹੀਂ ਗਏ ਤੇ ਜਦੋਂ ਲੇਟ ਹੋ ਗਏ ਤੇ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਰੁਕੂ ਦੇ ਵਿੱਚ ਗਏ ਆ ਜਦੋਂ ਆਪਾਂ ਇੱਦਾਂ ਨਮਾਜ਼ ਪੜ੍ਹ ਕੇ ਇੱਦਾਂ ਕਰਕੇ ਚਲੋ ਗੋਡਿਆਂ ਤੇ ਹੱਥ ਰੱਖਦੇ ਜਦੋਂ ਆਪਾਂ ਤੇ ਮੈਂ ਇਹਨਾਂ ਨੂੰ ਦੱਸ ਰਿਹਾ ਸਾਰਿਆਂ ਨੂੰ ਵੀ ਜਿਹਨਾਂ ਨੂੰ ਨਹੀਂ ਪਤਾ ਜਦੋਂ ਆਪਾਂ ਇੱਦਾਂ ਬੰਨ ਕੇ ਇੱਦਾਂ ਕਰਦੇ ਹਾਂ
उस तो बाद जो आप गोडिया से हथ रख के इदा खड़े हाँ उन्होंने रुकू च जाना कहें तो जो रुकू च हजूर पाक सल्लल्लाहु अलैहि वसल्लम गए तो अल्लाह पाक ने हजरत जबराइल को हुक्म देता भी हजूर पाक सल्लल्लाहु अलैहि वसल्लम की पिठ मुबारक से हाथ रख दो ठीक है जी ते ओ उन्होंने पिठ मुबारक से हाथ रख दिता तो उदो समा रुक गया तो हजूर ने बाद जो हजरत अली आके नमाज के खड़े हो गए जो रुकू के आके खड़े हो गए तो उदो हजूर नु तो हुण पता लग गया भी की गल सी ते वो जदों नमाज मुकम्मल हुई ते दुआ की ते हुजूर ने पुछे कहिंदे वी लेट कौन आया वी ते सारे हुण जिद्दां जाने के होर तरह हो गए ते हजरत अली भी डर गए थोड़ा पिछे नूं हो गए ते कहिंदे वी लेट कौन आया दसो ते फिर हजरत अली ने कहा भी कहिंदे भी या रसूलल्लाह भी मैं लेट आया सीगा ते कहिंदे भी वजह ते फिर उन्होंने दसिया कहिंदे भी एक यहूदी बजुर्ग सी ते ओह तुरे आ रहे सी इदां कुब कढ के ना तुरे आ रहे सी ते कहिंदे भई मैं अगे नहीं होया उन्होंने मैं पिछे पिछे तुरे आ रहा सीगा कहिंदे भी जे मैं अगे आ गया जे मैं इन्हां तों अगे चल गया दौड़ के ते कहिंदे भी किते उस बजुर्ग दा बेचारे दा दिल ना दुख जांदा भी किते जे मैं भी अली वांगू तंदुरुस्त हुंदा ते मैं भी भज के जांदा तुसीं इह देख लो भी ਜਿਹੜੇ ਸਹਾਬਾ ਨੇ ਸਹਾਬਾ ਦੇ ਇਖਲਾਕ ਐਸੇ ਸੀਗੇ ਹਜ਼ਰਤ ਅਲੀ ਦੇ ਹਜ਼ਰਤ ਅਬੂ ਬਕਰ ਸਦੀਕ ਰਜ਼ੀ ਅੱਲਾਹ ਤਾਲਾ ਹਜ਼ਰਤ ਉਮਰ ਰਜ਼ੀ ਅੱਲਾਹ ਤਾਲਾ ਹਜ਼ਰਤ ਉਸਮਾਨ ਰਜ਼ੀ ਅੱਲਾਹ ਤਾਲਾ ਇਹਨਾਂ ਦੇ ਚਾਰ ਖਲੀਫੇ ਸੀ ਹਨਾ ਹਜ਼ਰਤ ਅਬੂ ਬਕਰ ਸਦੀਕ ਰਜ਼ੀ ਅੱਲਾਹ ਤਾਲਾ ਹਜ਼ਰਤ ਉਮਰ ਰਜ਼ੀ ਅੱਲਾਹ ਤਾਲਾ ਹਜ਼ਰਤ ਉਸਮਾਨ ਰਜ਼ੀ ਅੱਲਾਹ ਤਾਲਾ ਹਜ਼ਰਤ ਅਲੀ ਰਜ਼ੀ ਅੱਲਾਹ ਤਾਲਾ ਇਹ ਚਾਰ ਯਾਰ ਹੋਏ ਆ ਹਜ਼ੂਰ ਪਾਕ ਸੱਲ ਸਲਮ ਦੇ ਚਾਰ ਖਲੀਫੇ ਹੋਏ ਆ ਹਨਾ ਤੇ ਖਲੀਫਿਆਂ ਦਾ ਏਡਾ ਖਲੀਫਿਆਂ ਦਾ ਏਡਾ ਅਦਬੋ ਇਹਤਰਾਮ ਸੀਗਾ ਉਹਨਾਂ ਵਾਸਤੇ ਆਪਣੇ ਜਿਹੜੇ ਉਹਨਾਂ ਨੂੰ ਮੰਨਦੇ ਵੀ ਨਹੀਂ ਸੀ ਹਜ਼ੂਰ ਨੂੰ ਹਨਾ ਜਾਂ ਅੱਲਾ ਨੂੰ ਮੰਨਦੇ ਵੀ ਨਹੀਂ ਸੀ ਹਜ਼ੂਰ ਨੂੰ ਮੰਨਦੇ ਵੀ ਨਹੀਂ ਸੀ ਉਹਨਾਂ ਵਾਸਤੇ ਵੀ ਇੰਨਾ ਅਦਬੋ ਇਹਤਰਾਮ ਸੀਗਾ ਤੇ ਉਹ ਉਹਨਾਂ ਦੇ ਜਿਹੜੇ ਗਾਹਾਂ ਉਮਤੀ ਆ ਹਜ਼ੂਰ ਦੇ ਜਿਹੜੇ ਉਮਤੀ ਆ ਜਾਂ ਹਜ਼ੂਰ ਆ ਹਨਾ ਹਜ਼ੂਰ ਕਿੱਦਾਂ ਇਸ ਚੀਜ਼ ਦੀ ਇਜਾਜ਼ਤ ਦੇ ਦੇਣਗੇ ਵੀ ਕਿਸੇ ਦਾ ਦਿਲ ਦਿਖਾਇਆ ਜਾਵੇ ਜਾਂ ਕਿਸੇ ਦੀ ਧੀ ਭੈਣ ਦੀ ਇੱਜ਼ਤ ਤੇ ਹੱਥ ਪਾਇਆ ਜਾਵੇ ਜਾਂ ਕਿਸੇ ਬੱਚਿਆਂ ਨੂੰ ਕਤਲ ਕੀਤਾ ਜਾਵੇ ਹਜ਼ੂਰ ਕਿੱਦਾਂ ਕਹਿ ਸਕਦੇ ਆ ਤੁਸੀਂ ਆਪ ਸੋਚੋ ਨਾ ਜਿਹੜੇ ਹੁਣ ਕਈ ਸੁਣੀਆਂ ਸੁਣਾਈਆਂ ਗੱਲਾਂ ਕਰਦੇ ਰਹਿੰਦੇ ਆ ਜੀ ਅੱਛਾ ਏਦਾਂ ਜੀ ਉਹਨਾਂ ਨੇ ਬੱਚਿਆਂ ਨੂੰ ਮਾਰਿਆ ਉਹ ਬੱਚੇ ਨਹੀਂ ਸੀ ਉਹ ਯਾਰ ਇਸਲਾਮ ਤਾਂ ਇਸਲਾਮ ਹੈ ਜਾਂ ਕੋਈ ਵੀ ਧਰਮ ਹੈ ਉਹ ਤਾਂ ਇਜਾਜ਼ਤ ਹੀ ਨਹੀਂ ਦਿੰਦਾ ਇਸ ਚੀਜ਼ ਨਖੇਦੀ ਕਰਦਾ ਤੇਰੇ ਤੋਂ ਨਖੇਦੀ ਕਰਦਾ ਆ ਗੱਲ ਇਹ ਹੈ ਨਾ ਇਸ ਕਰਕੇ ਗੱਲ ਇਹ ਹੈ ਨਾ ਬਾਈ ਜੀ ਕਿ ਮਸਲਾ ਇਹ ਹੈ ਵੀ ਮੇਰੇ ਸੋਹਣੇ ਰਸੂਲ ਨੇ ਤਾਂ ਆ ਕੇ ਦੁਨੀਆਂ ਦੇ ਅੰਦਰ ਪਿਆਰ ਮੁਹੱਬਤ ਗਰੀਬਾਂ ਦੀ ਮਦਦ ਪਰੇਸ਼ਾਨਾਂ ਦੀ ਪਰੇਸ਼ਾਨੀ ਦੂਰ ਕਰਨਾ ਨੰਗੇ ਨੂੰ ਕੱਪੜਾ ਪਹਿਨਾਉਣਾ ਇਹੀਓ ਪੈਗਾਮ ਦਿੱਤਾ ਉੱਥੇ ਜਿਹੜੇ ਲੋਕ ਨਬੀ ਨੂੰ ਮੰਨਦੇ ਨਹੀਂ ਸੀ ਨਬੀ ਦੇ ਦੌਰ ਚ ਮਸਜਿਦ ਨਬੀ ਚ ਕਾਫਲੇ ਆਉਂਦੇ ਸੀ ਸਭ ਉੱਥੇ ਠਹਿਰਦੇ ਸੀ ਉੱਥੇ ਖਾਂਦੇ ਸੀ ਉੱਥੇ ਰਹਿੰਦੇ ਸੀ ਮੇਰੇ ਨਬੀ ਨੇ ਬਾਬਾ ਆਪਣੇ ਤਨ ਤਨ ਸ਼੍ਰੀ ਗੁਰੂ ਨਾਨਕ ਦੇਵ ਜੀ ਜਿਹੜੇ ਹੋਏ ਬਿਲਕੁਲ ਜਿਸ ਤਰ੍ਹਾਂ ਇਹਨਾਂ ਦਾ ਤਰਜ਼ ਅਮਲ ਸੀਗਾ ਲੋਕਾਂ ਦੇ ਨਾਲ ਵੀ ਹਰ ਧਰਮ ਦੇ ਲੋਕਾਂ ਦੇ ਨਾਲ ਮੇਰੇ ਨਬੀ ਦੀਆਂ ਇਹ ਸਿੱਖਿਆਵਾਂ ਨੇ ਮੇਰੇ ਨਬੀ ਨੇ ਫਰਮਾਇਆ ਕਿ ਮੱਲਮ ਯਰਹਮ ਸਗੀਰਨਾ ਵਲਮ ਯੁਵੱਕਿਰ ਕਬੀਰਨਾ ਜਿਹੜਾ ਸਾਡੇ ਛੋਟਿਆਂ ਤੇ ਰਹਿਮ ਨਹੀਂ ਕਰਦਾ ਵੱਡਿਆਂ ਦੀ ਇੱਜ਼ਤ ਨਹੀਂ ਕਰਦਾ ਉਹ ਸਭ ਕੁਝ ਹੋ ਸਕਦਾ ਪਰ ਉਹ ਮੁਕੰਮਲ ਮੁਸਲਮਾਨ ਨਹੀਂ ਹੋ ਸਕਦਾ ਇਹ ਮੇਰੇ ਨਬੀ ਦਾ ਫਰਮਾਨ ਨਹੀਂ ਦੇਖੋ ਹੁਣ ਤੁਸੀਂ ਇਹ ਦੇਖੋ ਸੋਰੀ ਟੂ ਸੇ ਮੈਨੂੰ ਮੇਰੀ ਗੱਲ ਚੇਤਾ ਭੁੱਲ ਜਾਣੀ ਮੈਨੂੰ ਮਾਫ ਕਰਨਾ ਤੇ ਤੁਸੀਂ ਇਹ ਦੇਖੋ ਜਦੋਂ ਚਾਰ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚੜਵਾਇਆ ਗਿਆ ਤੇ ਆਪਣੇ ਪੂਰੀ ਕੌਮ ਨੇ ਉਹਨਾਂ ਨੂੰ ਕਾਫਿਰ ਕਰਾਰ ਦੇ ਦਿੱਤਾ ਗਿਆ ਉਹ ਸਾਡੀ ਕੌਮ ਚ ਨਹੀਂ ਆਉਂਦੇ ਉਹ ਮੁਸਲਿਮ ਨਹੀਂ ਹੈ ਜਿਹੜਾ ਮੁਸਲਿਮ ਹੋਊਗਾ ਉਹ ਕਦੀ ਵੀ ਬੱਚੇ ਤੇ ਕਦੀ ਕਦੀ ਵੀ ਜਿਹੜਾ ਅਸਲੀ ਜਿਹੜਾ ਅੱਲਾ ਤੋਂ ਡਰਦਾ ਹੋਏਗਾ ਵਾਹਿਗੁਰੂ ਤੋਂ ਡਰਦਾ ਹੋਏਗਾ ਹਨਾ ਕੋਈ ਵੀ ਸਿੱਖ ਆ ਹਿੰਦੂ ਆ ਮੁਸਲਿਮ ਆ ਈਸਾਈ ਆ ਦਲਿਤ ਆ ਕੋਈ ਵੀ ਆ ਜਿਹੜਾ ਤੇ ਰੱਬ ਦੇ ਨਾਲ ਜੁੜਿਆ ਹੋਊਗਾ ਉਹ ਕਦੀ ਕਿਸੇ ਦਾ ਦਿਲ ਦਿਖਾਉਣ ਬਾਰੇ ਵੀ ਨਹੀਂ ਸੋਚੂਗਾ ਤੇ ਕਿਸੇ ਨੂੰ ਯਾਰ ਮਾਰਨਾ ਜਾਂ ਕਿਸੇ ਦੇ ਏਦਾਂ ਤਸ਼ੱਦਦ ਕਰਨਾ ਕਿਸੇ ਦੇ ਉਹ ਤਾਂ ਕਿਸੇ ਗ੍ਰੰਥ ਦੇ ਵਿੱਚ ਲਿਖਿਆ ਹੀ ਨਹੀਂ ਹੈਗਾ ਜਾਂ ਕਿਸੇ ਕੁਰਾਨ ਸ਼ਰੀਫ ਦੇ ਵਿੱਚ ਜਾਂ ਗੀਤਾ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਹਨਾ ਸੋ ਇਸ ਕਰਕੇ ਆਪਾਂ ਨੂੰ ਥੋੜਾ ਜਿਹਾ ਅਵੇਅਰ ਹੋਣਾ ਚਾਹੀਦਾ ਬਿਨਾਂ ਗੱਲੋਂ ਨਹੀਂ ਐਵੇਂ ਮੂੰਹ ਚੱਕ ਕੇ ਕਮੈਂਟ ਕਰ ਦੇਣਾ ਚਾਹੀਦਾ ਵੀ ਏਦਾਂ ਆ ਉਦਾਂ ਆ ਬਿਨਾਂ ਇਨਫੋਰਮੇਸ਼ਨ ਤੋਂ ਤੁਸੀਂ ਕਿੱਦਾਂ ਕੋਈ ਕਮੈਂਟ ਕਰ ਸਕਦੇ ਹੈ ਬਈ ਮੇਰੇ ਨਬੀ ਸੱਲਲਾਹੁ ਅਲੈਹਿ ਵਸਲਮ ਨੇ ਫਰਮਾਇਆ ਕਿ
मुसलमान भी जिन्या मर्जी नमाजा पढ़ लै, जिन्ने मर्जी सदके कर लै, खरात कर लै, जिन्ने मर्जी सवाब दे काम कर लै, अगर ते तो तेरा पड़ोसी खुश नहीं है गुआंढी, अगर ते तो तेरा भरा खुश नहीं है, तेरी बीवी ते तो खुश नहीं है, और तेरे हाथ तो या जबान तो किसी नु तकलीफ पहुंच गई, चाहे तू खाना काबा दे गिलाफ नु फड़ के भी दुआवां मांगदा रहे, रब दी कसम तेरी दुआ कबूल होने वाली नहीं। मेरे नबी ने इन्नी वड्डी गल कह दी, किसी दे दिल दुखाना इन्ना बड़ा जुर्म है कि जिन्ने मर्जी सवाब दे काम कर लो, ये जुर्म धुल नहीं सकता, यह गुनाह धुल नहीं सकता। यह सिख्यावां मेरे नबी दी, इसलिए मैं सारे भरावां नूं बेनती करदा कि गलत प्रोपगेंडे प्लीज ना करो, तहकीक करो और जाणो भी असल हकीकत जिहड़ी आ उह है की है, और ये जंग किन्ने जमाने तो चल रही है। इस्लाम नूं जिन्हां ने पढ़िया है ना, फिर उन्होंने पढ़िया ही नहीं है, बस इस्लाम च फिर पूरे उतर गए, क्योंकि मुसलमान का जिहड़ा साडा अज किरदार है ना बहुत खराब है। इस्लाम ने जिहड़ी सिख्या दित्ती, मुसलमान अगर प्रोपर तरीके नाल उसके मुताबिक चले, खुदा की कसम खाए कहना, कदे नाकाम नहीं हो सकता। और दुनिया के अंदर जिहड़ी साडी तस्वीर गलत बना के पेश की जा रही है, आए दिन लोगों को हकीकत का पता चली जा रहा है, और अगर असी होर नबी सल्लल्लाहु अलैहि वसल्लम दी सिख्यावां ते अमल करांगे तो इंशाल्लाह आ उन्होंने दौर के अंदर लोगों नूं अपने आप हकीकत का पता चलेगा। तो इसलिए ये जड़ा मुद्दा बहुत ही अहम मुद्दा है, इंसानियत का मसला है, धर्म नूं असी साइड ते रख के गल करते हैं, इसलिए भद्दे कमेंट नहीं करदे। छोटे छोटे बच्चों की गल है जिन्हें मैनू मैं जिथो मेरा दिल फटिया, मैं छोटे छोटे बच्चों देखा यार, मैं हुण तुसीं आप देखो मैं स्टेज ते जो हुंना छोटे छोटे कई वे बच्चे आते भाजी असं भी गाँव असं भी गाँव है ना, तो मैं उन्होंने मैं चलो मेरी स्टेज है कोई गल नहीं, मैं जेडे जिन्होंने कराया हों मेला या कुछ भी जो कोई भी शो ऑर्गनाइज किया हों, मैं उन्होंने कह दिना भी चलो कोई गल नहीं बी मेरे टाइम थोड़ा दे दौ भी मैं वह ला दूंगा टाइम होर है ना। तो मेरा बच्चों के बहुत प्यार है, छोटे छोटे बच्चे जो टैलेंटेड बच्चे है मेरा उन्होंने बहुत प्यार है, या मेरा उदा बच्चों का बहुत प्यार है, मेरा लगाव है कि कोई कोई होंगे बंदे भी जो बच्चे पसंद होंगे है ना, तो मैंने बड़े चंगे लगते हैं बच्चे है ना, जब क्यों क्योंकि जो बच्चा होंगे ना तो वह बहुत मासूम होंगे, ना उन्हें किसी ने धोखा करना होंगे, ना उन्हें किसी का हक मारना होंगे है ना, तो ना उन्हें किसी का दिल दिखा होंगे, ठीक है जी। सो इस करके मैं बच्चे बहुत पसंद है, तो बच्चे बच्चों का करके जो छोटे छोटे बच्चे ना, एक बेचारा एक ना बेचारा छोटा जहा है ना इदा का बच्चा, वह अपनी छोटी जी भैन लैके आया, तो वह ओनू कह रहा है भी इनू लै जा प्लीज इनू है ना, इनू हॉस्पिटल के लै जा। वो मेरा इन्ना दिल उदो मेरा इन्ना दिल फटिया मेरा यार, मैं भाई यार मैं सच्ची गल कह रहा, मैं ये नहीं गल कर भी जेड़ा जो समझी जाता वह समझी जाए, मैं किसी की परवाह नहीं, मैं सिर्फ अल्लाह तो डरदा है ना, ते सिर्फ मैनू अल्लाह की परवाह, मैनू होर किसी की परवाह भी है नहीं गी, सीधी गल दसा। तो सारे अपने भरा है जिहड़े वधिया अपना साथ दिंदे है, जां जिहड़े गल नू समझ के फे कमेंट करदे है, उन्हां दा तां बहुत बहुत मेहरबानी है, शुक्रिया है। तो जिहड़े नहीं समझते, जिहड़े हजे भी उस चीज़ां दे विच फसे है, उन्हां नू मैं यही कहना चाहुंदा वी यार पहला चीज़ नू समझो, फिर उत्ते कमेंट करो या फिर बोलो है ना। तो जे तुसी माड़ा कमेंट भी कर दे, माड़ा कमेंट कर लोगे बस तो गाला लग सकते हैं, कुछ भी लग सकते हैं, मेरी सेहत ते की असर होना, कुछ भी नहीं होना, करना तो मैं उही है जो मेरा दिल चाहिया, या जो मेरा जो मैं करना वो मैं करना ही है ना, कोई मैनू गाला कट के या मैनू कुछ कह के मैनू कोई रोक तो सकता नहीं, जे रोकना किसी ने तो मैनू मिल लवे आके है ना। मैं तो सीधा कहना जे तुसी कमेंटा दे विच भी कुछ कहना ही है, कमेंटा दे कुछ विच कुछ कहना इहदे नाल आके सीधा ही मैनू कह लो आके है ना, क्यों आप तो गल सीधी करते हैं, फिर पता भी लगूगा है ना भी आ भी सीधा आके बंदा केड़ा कहिंदा भी जां किद्दां केड़ा किन्नी हिम्मत है किसे च बजी है ना, आपां देखांगे ना भी केड़ा। तुहानूं रोक के होर दसदा कि भारत जिहड़ा साडा ओह हमेशा तों फलस्तीन दे नाल रहा, महात्मा गांधी जी ने अपने दौर दे अंदर कहा सीगा कि यह फलस्तीन जिहड़ा है यह अरबां दा है, इसराइल इत्थे धक्के नाल जुल्म कर रहा और कब्जा कीता होया, इसराइल नूं फलस्तीन दी जिहड़ी सरजमीन उहनूं छड्ड देना चाहिए। ਤਾਂ ਇਸੀ ਤਰ੍ਹਾਂ ਸਾਡੇ ਅਟਲ ਬਿਹਾਰੀ ਵਾਜਪਾਈ ਜੀ ਜਿਹੜੇ ਪੂਰਵ ਪ੍ਰਧਾਨ ਮੰਤਰੀ ਹੋਏ ਆ ਸਾਡੇ ਦੇਸ਼ ਦੇ, ਉਹਨਾਂ ਨੇ ਕਿਹਾ ਸੀਗਾ ਕਿ ਇਹ ਅਰਬਾਂ ਦਾ ਇੱਥੇ ਜਿਹੜਾ ਇਸਰਾਈਲ ਹੈ ਉਹ ਜ਼ਬਰਦਸਤੀ ਕਬਜ਼ਾ ਕਰਕੇ ਬੈਠਾ ਹੋਇਆ, ਅਤੇ ਅਸੀਂ ਅਰਬਾਂ ਦੇ ਨਾਲ ਅਸੀਂ ਫਲਸਤੀਨ ਦੇ ਨਾਲ ਅਤੇ ਅਸੀਂ ਇਸਰਾਈਲ ਦੀ ਪੁਰਜ਼ੋਰ ਲਫ਼ਜ਼ਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਅਤੇ ਸਾਡਾ ਭਾਰਤ ਔਰ ਭਾਰਤ ਦੇ ਮੰਨਣ ਵਾਲੇ ਜਿੰਨੇ ਵੀ ਅੱਛੀ ਸੋਚ ਰੱਖਦੇ ਉਹ ਸਾਰੇ ਨਾਲ ਰਹੇ, ਅਤੇ ਬਾਕੀ ਦੂਜੀ ਗੱਲ
ਤੁਹਾਨੂੰ ਅਗਰ ਕੋਈ ਕਮੈਂਟ ਕਰਦਾ ਹੈ ਤਾਂ ਤੁਸੀਂ ਫਖਰ ਮਹਿਸੂਸ ਕਰੋ ਕਿ ਰੱਬ ਨੇ ਤੁਹਾਨੂੰ ਇਹ ਮਾਣ ਬਖਸ਼ਿਆ ਕਿ ਤੁਸੀਂ ਹੱਕ ਔਰ ਸੱਚ ਦੀ ਗੱਲ ਕੀਤੀ ਹੈ। ਰੱਬ ਇਹਦੇ ਨਾਲ ਹੋਰ ਜ਼ਿਆਦਾ ਤੁਹਾਨੂੰ ਇਨਸ਼ਾਅੱਲਾ ਤਰੱਕੀਆਂ ਦੇਵੇਗਾ, ਬੁਲੰਦੀਆਂ ਦੇਵੇਗਾ। ਤੇ ਇਹਨਾਂ ਚੀਜ਼ਾਂ ਨਾਲ ਅੱਜ ਦਾ ਦੌਰ ਬਾਈ ਪਤਾ ਕੀ ਹੈ ਕਿ ਬੰਦਾ ਆਪਣਾ ਉੱਲੂ ਸਿੱਧਾ ਕਰਨ ਤੇ ਲੱਗਿਆ, ਇਹ ਮੇਰਾ ਬਿਜ਼ਨਸ ਖਰਾਬ ਨਾ ਹੋ ਜਾਏ, ਮੇਰਾ ਕਾਰੋਬਾਰ ਖਰਾਬ ਨਾ ਹੋ ਜਾਏ। ਮੈਨੂੰ ਕੋਈ ਇਦਾਂ ਦਾ ਹੈ ਨੀਗਾ ਵੀ ਯਾਰ ਵੀ ਆ ਹੁਣ ਮੁੱਦਾ ਭਖਿਆ ਹੋਇਆ ਤੇ ਮੈਂ ਇਦਾਂ ਕਰ ਲਵਾ ਉਦਾਂ। ਇਹ ਗੱਲ ਹੈਗੀ ਇਨਸਾਨੀਅਤ ਦੀ, ਠੀਕ ਹੈ ਜੀ, ਇਹ ਗੱਲ ਸਿਰਫ ਇਨਸਾਨੀਅਤ ਦੀ ਆ। ਮੈਂ ਤਾਂ ਕਰਕੇ ਬੋਲਿਆ, ਨਹੀਂ ਤਾਂ ਮੈਂ ਬੋਲਣਾ ਹੀ ਨਹੀਂ ਸੀਗਾ। ਕੋਈ ਹੋਰ ਗੱਲ ਹੁੰਦੀ ਮੈਂ ਕਦੀ ਨੀ ਕਿਸੇ ਟੋਪਿਕ ਤੇ ਬੋਲਦਾ, ਕੋਈ ਵੀ ਕੁਛ ਵੀ ਹੋਈ ਚੱਲੇ ਮੈਂ ਨੀ ਕਦੀ ਵੀ ਬੋਲਦਾ। ਮੈਂ ਲਾਈਵ ਆ ਕੇ ਕੋਈ ਮੈਨੂੰ ਕੁਛ ਵੀ ਕਹਿ ਦੇ ਮੈਂ ਬੋਲਦਾ ਹੀ ਨੀ ਕਦੀ ਵੀ, ਹਨਾ, ਮੇਰੀ ਆਦਤ ਹੀ ਨਹੀਂ ਹੈਗੀ, ਹਨਾ। ਮੈਂ ਕਹਿੰਦਾ ਮੈਂ ਦੁਆ ਕਰ ਲੈਣਾ ਹੁੰਦਾ ਬਸ ਵੀ ਅੱਲਾ ਤੂੰ ਦੇਖਦਾ ਤੂੰ ਕਰਨੇ ਵਾਲਾ। ਹੁਣ ਮੈਂ ਦੁਆ ਵੀ ਕਰਨੀ ਆ ਤੇ ਮੈਂ ਲਾਈਵ ਹੋ ਕੇ ਕਹਿਣਾ ਵੀ ਆ, ਕਿਉਂ ਆਪਣਾ ਹੱਕ ਬਣਦਾ ਆ। ਯਾਰ ਆਪਾਂ ਇਨਸਾਨ ਆ, ਆਪਾਂ ਇਨਸਾਨੀਅਤ ਦੇ, ਆਪਾਂ ਇਨਸਾਨੀਅਤ ਲਈ ਨੀ ਖੜਾਂਗੇ, ਹੋਰ ਆਪਾਂ ਕਿਸ ਚੀਜ਼ ਲਈ ਖੜਾਂਗੇ? ਤੁਸੀਂ ਮੈਨੂੰ ਇਹ ਦੱਸੋ, ਜੇ ਜਦੋਂ ਜੇ ਇਨਸਾਨ ਹੀ ਨਾ ਇੱਕ ਇਨਸਾਨ ਵਾਸਤੇ ਖੜਾ ਹੋਊਗਾ। ਹੁਣ ਛੋਟੇ ਛੋਟੇ ਬੱਚੇ ਆ, ਦੇਖੋ ਤਾਂ ਜਿਹੜੇ ਕਮੈਂਟ ਕਰਦੇ ਆ, ਤੁਸੀਂ ਇੱਕ ਵਾਰੀ ਦੇਖੋ ਤਾਂ ਸਹੀ, ਤੁਹਾਡਾ ਦਿਲ ਨਾ ਹੱਥ ਚ ਆ ਗਿਆ, ਤੁਹਾਡੇ ਫਟ ਗਏ ਹਨਾ, ਦਿਲ ਨਾ ਟੁੱਟੇ ਟੁੱਟੇ ਹੋ ਗਿਆ, ਤੁਸੀਂ ਮੈਨੂੰ ਕਹਿ ਦਿਓ? ਐਡੇ ਛੋਟੇ ਛੋਟੇ ਬੱਚੇ ਵਿਚਾਰੇ ਮਿਹਨਤਾਂ ਕਰਦੇ ਆ ਵੀ ਸਾਨੂੰ ਲੈ ਜਾਓ ਹੋਸਪਿਟਲ, ਲੈ ਜਾਓ ਸਾਨੂੰ ਹੋਸਪਿਟਲ, ਲੈ ਜਾਓ ਮੰਗੀ ਓਏ। ਸਹੀ ਬਾਤ ਹੈ ਜੀ, ਮੰਗੀ ਮੰਗੀ ਨੂੰ ਆਵਾਜ਼ ਮਾਰੀ, ਇੱਕ ਆਈ ਡੀ ਨੋਟ ਕਰੀ, ਗਿੱਲ PB04 ਆਈ ਡੀ ਨੋਟ ਕਰੀ, ਇੱਕ ਗਿੱਲ PB04 ਆਈ ਡੀ ਨੋਟ ਕਰ, ਗਿੱਲ PB04 ਹਾਂ। ਇਹਨੂੰ ਬਾਅਦ ਚ ਸਤਿ ਸ਼੍ਰੀ ਅਕਾਲ ਕਰਦੇ ਆ, ਸਲਾਮ ਅਲੈਕੁਮ ਬੁਲਾਉਣੇ ਇਹਨੂੰ ਬਾਅਦ ਚੋ, ਆਈ ਡੀ ਨੋਟ ਕਰ ਦੇ ਬਾਜੀ। ਹਾਂਜੀ ਭਾਈ, ਮੈਂ ਹੀ ਕਹਿ ਰਿਹਾ ਸੀਗਾ ਬਾਈ, ਮੈਂ ਇਸ ਕਰਕੇ ਕਹਿੰਦਾ ਪਹਿਲਾਂ ਪਹਿਲਾਂ ਸਮਝੋ, ਐਵੇਂ ਬੇਤੁਕੇ ਕਮੈਂਟ ਨਾ ਕਰੋ, ਹਨਾ। ਦੇਖੋ ਜੀ, ਇਹਨਾਂ ਚੀਜ਼ਾਂ ਦੇ ਉੱਪਰ ਬੋਲਣ ਵਾਸਤੇ ਵੀ ਦਿਲ ਚਾਹੀਦਾ, ਇਨਸਾਫ ਪਰਸਤ ਜਿਹੜੇ ਲੋਕ ਹੁੰਦੇ ਨੇ, ਗੈਰਤਮੰਦ ਲੋਕ ਹੁੰਦੇ ਨੇ, ਬਾਜ਼ਮੀਰ ਲੋਕ ਹੁੰਦੇ ਨੇ, ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਨੇ, ਹਮੇਸ਼ਾ ਬੋਲਦੇ ਆ। ਹਾਂਜੀ, ਕਿਉਂਕਿ ਗੱਲ ਇਨਸਾਨੀਅਤ ਦੀ ਹੋ ਰਹੀ ਆ ਤੇ ਭਾਈ ਜਾਨ ਸੌਰੀ ਆ, ਮੈਂ ਇਹ ਵਰਡਿੰਗ ਥੋੜੀ ਯੂਜ਼ ਕਰ ਰਿਹਾ। ਹਾਂ, ਇਹਦੀ ਆਈਡੀ ਨੋਟ ਕਰ, ਇਹਦੀ ਉੱਪਰ ਹੀ ਬੈਠਾ ਜਿਹੜਾ, ਆਹ ਇਹਦੀ ਆਈਡੀ ਨੋਟ ਕਰੀ, ਫੇਕ ਆਈਡੀ ਆ। ਇੱਕ ਮਿੰਟ ਰੁਕੀ, ਇਹ ਫੇਕ ਆਈਡੀ ਤਾਂ ਕਰਦਾ ਪਿਆ। ਠੀਕ ਹੈ, ਇੱਕ ਮਿੰਟ ਰੁਕ, ਗੱਲ ਹੁਣ ਆ ਨਾ ਇਨਸਾਨੀਅਤ ਦੀ ਹੋ ਰਹੀ ਆ ਤੇ ਕੋਈ ਵੀ ਆ ਕੇ ਬੇਤੁਕਾ ਕਮੈਂਟ ਨਾ ਕਰੇ, ਫੇ ਮੈਨੂੰ ਨਾ ਕਿਹੋ, ਸਮਝ ਲੱਗੀ? ਗੱਲ ਵਧੀਆ ਹੋ ਰਹੀ ਆ, ਸੁਣੋ ਗੱਲ, ਗੱਲ ਨੂੰ ਸਮਝੋ, ਫੇਰ ਬੋਲੋ। ਮੈਂ ਇਨਸਾਨੀਅਤ ਲਈ ਬੋਲ ਰਿਹਾ, ਆਪਣਾ ਇਹਦੇ ਵਿੱਚ ਮੇਰਾ ਕੋਈ ਸਵਾਰਥ ਨਹੀਂ ਹੈਗਾ, ਨਾ ਆਪਣੇ ਮੁਫਤੀ ਸਾਹਿਬ ਇਹਨਾਂ ਦਾ ਕੋਈ ਸਵਾਰਥ ਆ, ਠੀਕ ਹੈ। ਇਹ ਪੂਰੀ ਇਨਸਾਨੀਅਤ ਜਿੰਨੇ ਵੀ ਆ, ਇਹ ਪੂਰੀ ਇਨਸਾਨੀਅਤ ਵਾਸਤੇ ਆ, ਹਨਾ। ਅੱਜ ਉੱਥੇ ਹਮਲਾ ਹੋਇਆ, ਹਨਾ, ਅੱਜ ਉੱਥੇ ਹਮਲਾ ਹੋਇਆ, ਕੱਲ ਨੂੰ ਅੱਲਾ ਨਾ ਕਰੇ ਇੱਥੇ ਵੀ ਹੋ ਸਕਦਾ। ਬਾਈ ਜੀ, ਮੈਂ ਸਾਰੇ ਜਿਹੜੇ ਲੋਕ ਕਮੈਂਟ ਕਰਦੇ ਆ ਉਹਨਾਂ ਨੂੰ ਇੱਕ ਚੀਜ਼ ਮੈਂ ਦੱਸਣਾ ਚਾਹੁੰਦਾ, ਪਿੱਛੇ ਜੇ ਯੂਕਰੇਨ ਦੇ ਉੱਪਰ ਰੂਸ ਨੇ ਹਮਲਾ ਕੀਤਾ, ਬਹੁਤ ਮਾਰਾਮਾਰੀ ਕੀਤੀ, ਤਾਂ ਉਹਦੇ ਲਈ ਰੱਬ ਜਾਣਦਾ ਹੈ ਕਿ ਉਹਦੇ ਲਈ ਅਸੀਂ ਲਾਈਵ ਪ੍ਰੋਗਰਾਮ ਕੀਤਾ, ਮਸੀਤ ਵਿੱਚ ਇਕੱਠ ਕਰਕੇ ਉੱਥੇ ਦੁਆ ਕਰਾਈ ਕਿ ਯੂਕਰੇਨ ਦੇ ਜਿਹੜੇ ਮਜ਼ਲੂਮ ਲੋਕ ਨੇ ਉਹਨਾਂ ਦੀ ਰਿਹਾਈ ਕੀਤੀ ਜਾਵੇ। ਉਹਨਾਂ ਨਾਲ ਸਾਡਾ ਕੋਈ ਸੰਬੰਧ ਨਹੀਂ, ਨਾ ਕੋਈ ਧਾਰਮਿਕ, ਨਾ ਕੋਈ ਹੋਰ, ਇਨਸਾਨੀਅਤ ਦੇ ਤੌਰ ਦੇ ਉੱਪਰ ਅਸੀਂ ਇਕੱਠ ਕਰਕੇ ਮਸਜਿਦ ਦੇ ਵਿੱਚ ਦੁਆ ਕਰਾਈ ਔਰ ਇਹ ਨਖੇਧੀ ਕੀਤੀ ਕਿ ਰੂਸ ਜਿਹੜਾ ਹੈ ਉਹ ਇਨਸਾਨੀਅਤ ਦਾ ਘਾਣ ਕਰ ਰਿਹਾ, ਜੋ ਕਿ ਨਹੀਂ ਹੋਣਾ ਚਾਹੀਦਾ। ਦੱਸੋ, ਇਸ ਤੋਂ ਵੱਡੀ ਐਗਜ਼ਾਮਪਲ, ਇਸ ਤੋਂ ਵੱਡੀ ਮਿਸਾਲ ਕੀ ਮਿਲੇਗੀ ਹੋਰ? ਅੱਜ ਲੋਕ ਰੌਲਾ ਪਾ ਰਹੇ ਕਿ ਧਰਮ ਦਾ ਮਸਲਾ ਹੈ, ਧਰਮ ਦਾ ਮਸਲਾ ਨਹੀਂ ਹੈ, ਇਨਸਾਨੀਅਤ ਦਾ ਮਸਲਾ ਮੇਰੇ ਭਰਾਵੋ। ਇਸ ਚੀਜ਼ ਨੂੰ ਸਮਝੋ, ਐਸੇ ਵੈਸੇ ਕਮੈਂਟ ਨਾ ਕਰੋ, ਤੁਸੀਂ ਤਹਿਕੀਕ ਕਰ ਲਓ ਔਰ ਉਸ ਤੋਂ ਬਾਅਦ ਜਿਹਨੇ ਗੱਲ ਕਰਨੀ ਬਾਈ ਜੀ ਨਾਲ ਕਰ ਲਓ, ਸਾਡੇ ਨਾਲ ਕਰ ਲਓ, ਸਾਡਾ ਆਫਿਸ ਵੀ ਖੁੱਲ੍ਹਾ ਹੈ, ਸਾਡੇ ਕੋਲ ਦਲੀਲਾਂ ਵੀ ਨੇ, ਸਬੂਤ ਵੀ ਅਲਹਮਦੁਲਿਲਾ ਮੌਜੂਦ ਨੇ, ਔਰ ਸਾਡਾ ਭਾਰਤ ਹਮੇਸ਼ਾ ਤੋਂ ਨਾਲ ਰਿਹਾ, ਮਹਾਨ ਹੈ, ਅਸੀਂ ਹਮੇਸ਼ਾ ਤੋਂ ਨਾਲ ਹਾਂ, ਪੂਰੀ ਦੁਨੀਆ ਦੇ ਸੈਕੂਲਰ ਲੋਕ ਇਨਸ਼ਾਅੱਲਾ ਨਾਲ ਨੇ, ਅਸੀਂ ਡਰਦੇ ਨਹੀਂ, ਦੱਬਦੇ ਨਹੀਂ, ਘਬਰਾਉਂਦੇ ਨਹੀਂ। ਜਦ ਵੀ ਜ਼ੁਲਮ ਹੋਏਗਾ ਅਸੀਂ ਉਹ ਕੌਮ ਆ ਕਿ ਬੋਲਦੇ ਆਏ ਹਾਂ ਤੇ ਬੋਲਦੇ ਰਹਾਂਗੇ, ਤੇ ਬਾਈ ਜੀ ਦੇ ਨਾਲ ਸਾਰੇ ਪਿਆਰ ਔਰ ਮੁਹੱਬਤ ਕਰਨ ਵਾਲੇ ਇਨਸ਼ਾਅੱਲਾ ਖੜੇ ਹੈ ਔਰ ਹਮੇਸ਼ਾ ਖੜੇ ਰਹਿਣਗੇ। ਬਹੁਤ ਪਿਆਰ ਕਰਨ ਵਾਲੇ ਭਾਈ ਆ, ਤੁਸੀਂ ਦੇਖੋ ਕਮੈਂਟ ਦੇਖੋ, ਬਹੁਤ ਪਿਆਰ ਕਰਦੇ ਲੋਕੀ, ਬਹੁਤ ਆਪਣਾ, ਮੈਂ ਸਾਰਿਆਂ ਦਾ ਬਹੁਤ ਅਦਬ ਕਰਦਾ, ਮੈਂ ਜਿਹਨੂੰ ਵੀ ਮਿਲਦਾ ਮੈਂ ਹੱਸ ਕੇ ਮਿਲਦਾ, ਮੈਂ ਕਦੀ ਕਿਸੇ ਨਾਲ ਉਹ ਹਵਾਬਾਜੀ ਨਹੀਂ ਕੀਤੀ, ਨਾ ਮੈਂ ਕਦੀ ਕਿਸੇ ਨੂੰ ਇਦਾਂ ਹੀ ਕਿਹਾ ਵੀ ਨਹੀਂ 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 ਵੀ ਫੋਟੋ ਨਹੀਂ, ਮੈਂ ਇਦਾਂ ਕਦੀ ਨਹੀਂ ਕਿਹਾ। ਮੇਰੀ ਲਾਈਫ ਦੇ ਵਿੱਚ ਮੈਨੂੰ ਪਤਾ ਵੀ ਫੋਟੋ ਨਹੀਂ, ਇਦਾਂ ਮੈਂ ਕਦੀ ਵੀ ਨਹੀਂ ਕਿਸੇ ਨੂੰ ਕਿਹਾ। ਮੈਂ ਹਮੇਸ਼ਾ ਮੈਂ ਭਾਵੇਂ ਦੁਖੀ ਹੋਵਾਂ, ਕਿਉਂਕਿ ਆਰਟਿਸਟ ਦੀ ਭਾਈ ਲਾਈਫ ਇਦਾਂ ਦੀ ਹੁੰਦੀ ਹੈ, ਆਰਟਿਸਟ ਅੰਦਰੋਂ ਭਾਵੇਂ ਦੁਖੀ ਵੀ ਹੋਵੇ, ਉਹਨੂੰ ਫੇਰ ਵੀ ਜਿਹੜੇ ਪਿਆਰ ਕਰਦੇ ਉਹਨਾਂ ਦੇ ਨਾਲ ਹੱਸ ਕੇ ਬੋਲਣਾ ਹੀ ਪੈਂਦਾ ਤੇ ਉਹਨੂੰ ਬੋਲਣਾ ਵੀ ਚਾਹੀਦਾ ਹੈ।
ਕਿਉਂਕਿ ਆਰਟਿਸਟ ਉਹ ਉਹ ਜਦੋਂ ਆਰਟਿਸਟ ਬਣ ਜਾਂਦਾ ਉਹ ਕਰ ਜਾਂਦਾ ਵੀ ਕਹਿੰਦਾ ਉਹ ਪੂਰੀ ਦੁਨੀਆ ਦਾ ਹੋ ਜਾਂਦਾ ਜਿਹੜੇ ਜਿਹੜੇ ਉਹਨੂੰ ਪਿਆਰ ਕਰਦੇ ਨੇ ਸਮਝਦੇ ਨਾ ਸੋ ਇਸ ਕਰਕੇ ਮੈਂ ਕਿਸੇ ਨੂੰ ਮਾੜਾ ਨੀ ਕਦੀ ਵੀ ਕਹਿੰਦਾ ਨਾ ਮੈਂ ਕਹਿਣਾ ਚਾਹੁੰਦਾ ਹੀ ਆ ਹਨਾ ਮੈਂ ਆਪਣਾ ਕਿਸੇ ਨੂੰ ਮਾੜਾ ਕਹਿ ਕੇ ਮੂੰਹ ਕਿਉਂ ਗੰਦਾ ਕਰਾਂ ਪਰ ਕਈ ਹੈਗੇ ਨੇ ਕਈ ਹੈਗੇ ਨੇ ਜਿਹੜੇ ਵੀ ਐਵੇਂ ਨਜਾਇਜ਼ ਬੇਤੁਕੀਆਂ ਗੱਲਾਂ ਵੀ ਏਦਾਂ ਨੀ ਫਲਾਨਾ ਧਮਕੜਾ ਹਨਾ ਜਿਹੜੇ ਲੋਕ ਬਾਈ ਜੀ ਬੇਤੁਕੀਆਂ ਗੱਲਾਂ ਕਰਦੇ ਆ ਨਾ ਉਹਨਾਂ ਦਾ ਕਿਸੇ ਧਰਮ ਨਾਲ ਸਹੀ ਮਾਨਾ ਦੇ ਵਿੱਚ ਸੰਬੰਧ ਨਹੀਂ ਹੁੰਦਾ ਉਹਨਾਂ ਦੇ ਗੈਰਤ ਨਹੀਂ ਹੁੰਦੀ ਉਹਨਾਂ ਦਾ ਜ਼ਮੀਰ ਜਿਹੜਾ ਉਹ ਜ਼ਿੰਦਾ ਨਹੀਂ ਹੁੰਦਾ ਇਸ ਲਈ ਉਹਨਾਂ ਦੀ ਰੂਹ ਨਹੀਂ ਕੰਮਦੀ ਗੱਲ ਤਾਂ ਛੱਡੋ ਇਨਸਾਨੀਅਤ ਦੀ ਗੱਲ ਦੇਖੋ ਧਰਮ ਦੀ ਗੱਲ ਤਾਂ ਛੱਡੋ ਧਰਮ ਤਾਂ ਬਾਅਦ ਚੋਂ ਆਉਂਦਾ ਵਾ ਪਹਿਲਾਂ ਇਨਸਾਨੀਅਤ ਆਉਂਦੀ ਆ ਉਹਨਾਂ ਇਨਸਾਨੀਅਤ ਨਹੀਂ ਹੁੰਦੀ ਆਪਾਂ ਹੁਣ ਕਿਸ ਟੋਪਿਕ ਤੇ ਗੱਲ ਕਰ ਰਹੇ ਨਾ ਇਹ ਚ ਮੇਰਾ ਮਸਲਾ ਦੇਖੋ ਜੇ ਉਹ ਫਲਸਤੀਨ ਦੀ ਜੰਗ ਜਿੱਤ ਜਾਂਦੇ ਆ ਜਾਂ ਉਹ ਆਪਣੇ ਮੁਸਲਮਾਨ ਭਾਈ ਜਿਹੜੇ ਜਾਂ ਹੋਰ ਵੀ ਪੂਰਾ ਫਲਸਤੀਨ ਜਿਹੜਾ ਇੱਕ ਜਿਹੜੇ ਬੱਚੇ ਆ ਜੇ ਉਹ ਬਚ ਵੀ ਜਾਂਦੇ ਆ ਹਨਾ ਜੇ ਉਹ ਬਚ ਜਾਂਦੇ ਆ ਤੇ ਇਹਦੇ ਵਿੱਚ ਕੀ ਗੱਲ ਉਹਨਾਂ ਨੇ ਸਾਨੂੰ ਆਪਣੀ ਤਨਖਾਹ ਭੇਜ ਦੇਣੀ ਆ ਬਿਲਕੁਲ ਉਹਨਾਂ ਨੇ ਤੁਹਾਨੂੰ ਤਨਖਾਹ ਭੇਜ ਦੇਣੀ ਜਾਂ ਮੈਨੂੰ ਤਨਖਾਹ ਭੇਜ ਦੇਣੀ ਆ ਆਪਾਂ ਕਿਉਂ ਕਰ ਰਹੇ ਹਾਂ ਆਪਾਂ ਇਨਸਾਨ ਆ ਯਾਰ ਕੋਈ ਤਾਂ ਬੰਦਾ ਇਨਸਾਨੀਅਤ ਬਾਰੇ ਬੋਲੇ ਸਾਡਾ ਪੈਗਾਮ ਮੁਹੱਬਤ ਹੈ ਜਿੱਥੇ ਤੱਕ ਵੀ ਪਹੁੰਚੇ ਬੋਲ ਰਿਹਾ ਵਾ ਹਨਾ ਜੇ ਕੋਈ ਬੋਲ ਰਿਹਾ ਤੇ ਤੁਸੀਂ ਉਹਨੂੰ ਵੀ ਵਿੱਚ ਤੁਸੀਂ ਆ ਕੇ ਆਖੇ ਜੀ ਏਦਾਂ ਨੀ ਫਲਾਨਾ ਧਮਕੜਾ ਮੈਨੂੰ ਭੈਣ ਤੁਹਾਡੇ ਫਲਾਨੇ ਧਮਕੜੇ ਦੀ ਕੀ ਲੋੜ ਆ ਸਭ ਮੈਂ ਤਾਂ ਇਨਸਾਨੀਅਤ ਵਾਸਤੇ ਆਵਾਜ਼ ਉਠਾ ਰਿਹਾ ਵਾ ਵੀ ਹਾਂ ਯਾਰ ਉਹ ਬੱਚਿਆਂ ਤੇ ਤਸ਼ੱਦਦ ਹੋ ਰਿਹਾ ਜ਼ੁਲਮ ਹੋ ਰਿਹਾ ਬੱਚਿਆਂ ਤੇ ਬੱਚੇ ਤੁਹਾਡੇ ਵੀ ਸਾਰਿਆਂ ਦੇ ਹੋ ਸਕਦੇ ਆ ਯਾਰ ਕੱਲ ਨੂੰ ਹੁਣ ਮੇਰਾ ਬੱਚਾ ਕੋਈ ਹੋਊਗਾ ਮੇਰੇ ਬੱਚੇ ਤੇ ਕੋਈ ਜ਼ੁਲਮ ਕਰੂਗਾ ਮੈਂ ਬਰਦਾਸ਼ਤ ਕਰ ਲੂੰਗਾ ਤੁਸੀਂ ਇਹ ਤਾਂ ਦੇਖ ਕੇ ਦੇਖੋ ਵੀ ਕੱਲ ਨੂੰ ਤੁਹਾਡਾ ਵਿਆਹ ਹੋਊਗਾ ਜਿਹੜੇ ਆ ਕਮੈਂਟ ਕਰਦੇ ਕਈ ਤੁਸੀਂ ਇਹ ਦੇਖੋ ਵੀ ਤੁਹਾਡੇ ਬੱਚੇ ਹੋਣਗੇ ਤੇ ਤੁਹਾਡੇ ਬੱਚਿਆਂ ਤੇ ਕੋਈ ਜ਼ੁਲਮ ਕਰੇ ਤੁਹਾਡੇ ਬੱਚਿਆਂ ਦੇ ਮੂੰਹ ਸਿਰ ਪਾੜ ਦੇਵੇ ਤੇ ਤੁਸੀਂ ਬਰਦਾਸ਼ਤ ਕਰ ਲੂੰਗੇ ਤੁਸੀਂ ਉਦੋਂ ਵੀ ਇੱਦਾਂ ਹੀ ਕਮੈਂਟਾਂ 'ਚ ਗਾਲਾਂ ਕੱਢੀ ਜਾਊਗੇ ਜਿਹੜਾ ਤੁਹਾਡੇ ਬੱਚੇ ਦਾ ਸਾਥ ਦਊਗਾ ਇੱਕ ਜਾਣੇ ਨੇ ਗਲਤ ਕਮੈਂਟ ਕੀਤਾ ਉਹਦੀ ਭੇਡ ਚਾਲ ਤੁਰ ਪੈਂਦੀ ਆ ਦੂਜੇ ਨਾਲੇ ਕਮੈਂਟ ਕਰਨ ਲੱਗ ਪੈਣਗੇ ਏਦਾਂ ਨੀ ਓਦਾਂ ਏਦਾਂ ਨੀ ਓਦਾਂ ਲੈ ਮੇਰੀ ਆਈਡੀ ਦੇ ਉੱਤੇ ਕੋਈ ਵੀ ਕਿਸੇ ਨੇ ਵੀ ਕਮੈਂਟ ਕਰਨਾ ਤੇ ਮੇਰਾ ਵੀ ਸੋਚ ਵਿਚਾਰ ਕੇ ਕਰਿਓ ਕਿਉਂ ਮੈਂ ਕੋਈ ਆਪਣੇ ਸਵਾਰਥ ਵਾਸਤੇ ਨੀ ਲੱਗਾ ਨਾ ਮੈਨੂੰ ਇਸ ਚੀਜ਼ ਦਾ ਕੋਈ ਫਾਇਦਾ ਹੀ ਆ ਠੀਕ ਹੈ ਮੈਨੂੰ ਇਹ ਆ ਵੀ ਸਾਰੇ ਜਿੰਨੇ ਵੀ ਦੁਨੀਆਂ ਦੇ ਕੋਈ ਵੀ ਇਹ ਫਲਸਤੀਨ ਦੀ ਗੱਲ ਨਹੀਂ ਹੈਗੀ ਜਿੱਥੇ ਵੀ ਕੋਈ ਇੱਦਾਂ ਦੀ ਚੀਜ਼ ਆਉਂਦੀ ਹੈ ਉੱਥੇ ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਉਹਨਾਂ ਵਾਸਤੇ ਦੁਆਵਾਂ ਕਰਨੀਆਂ ਚਾਹੀਦੀਆਂ ਉਹਨਾਂ ਵਾਸਤੇ ਦੁਆ ਕਰੋ ਅੱਲਾ ਕਰਨੇ ਵਾਲਾ ਸਭ ਕੁਛ ਬੰਦਾ ਥੋੜੀ ਕਰਨੇ ਵਾਲਾ ਕੁਛ ਵੀ ਯਾਰ ਅੱਲਾ ਕਰਨੇ ਵਾਲਾ ਸਭ ਕੁਛ ਯਾਰ ਅੱਲਾ ਅਕਾਲ ਪੁਰਖ ਵਾਹਿਗੁਰੂ ਕਹਿ ਦਿੰਦੇ ਆਪਾਂ ਕੁਛ ਵੀ ਕਹਿ ਦਈਏ ਗੱਲ ਧਰਮ ਦੀ ਨਹੀਂ ਹੈਗੀ ਇੱਥੇ ਗੱਲ ਇਨਸਾਨੀਅਤ ਦੀ ਹੈਗੀ ਆ ਇਨਸਾਨ ਬਣੋ ਪਹਿਲਾਂ ਬਾਈ ਜੀ ਪਿੱਛੇ ਜੇ ਕਲਾਕਾਰ ਪਿੱਛੇ ਆਪਣੇ ਧਾਰਮਿਕ ਪੰਜਾਬ ਨੂੰ ਉਹ ਤਾਂ ਬੰਦਾ ਸਾਰੀ ਉਮਰ ਹੀ ਬਣਦਾ ਰਹਿੰਦਾ ਇਨਸਾਨ ਬਣਨਾ ਬੜੀ ਮੁਸ਼ਕਲ ਗੱਲ ਆ ਇਨਸਾਨ ਤਾਂ ਬਣੋ ਪਹਿਲਾਂ ਇਨਸਾਨ ਬਣਨ ਦੀ ਕੋਸ਼ਿਸ਼ ਤਾਂ ਕਰੋ ਨਹੀਂ ਇਨਸਾਨੀਅਤ ਦੀ ਮਿਸਾਲ ਤਾਂ ਪੰਜਾਬੀ ਹਮੇਸ਼ਾ ਦਿੰਦੇ ਆਏ ਪਿੱਛੇ ਜੇ ਦੇਖੋ ਆਪਣੇ ਸੈਲਾਬ ਦੀ ਹੜਾਂ ਦੀ ਮਾਰ ਝੱਲੀ ਪੂਰੇ ਪੰਜਾਬ ਨੇ ਤੁਸੀਂ ਦੇਖਿਆ ਉਹਦੇ ਵਿੱਚ ਕਿਸ ਤਰ੍ਹਾਂ ਵੱਧ ਚੜ੍ਹ ਕੇ ਸਾਰੇ ਧਰਮਾਂ ਦੇ ਲੋਕਾਂ ਨੇ ਇੱਕ ਦੂਸਰੇ ਦੀ ਮਦਦ ਕੀਤੀ ਉੱਥੇ ਕੋਈ ਰਿਸ਼ਤਾ ਨਹੀਂ ਦੇਖਿਆ ਗਿਆ ਕੋਈ ਤਾਲੁਕ ਨਹੀਂ ਦੇਖਿਆ ਗਿਆ ਸਾਡਾ ਪੰਜਾਬ ਡੁੱਬਦਾ ਪਿਆ ਸੀ ਬੱਚੇ ਸੀ ਮਾਸੂਮ ਛੱਤਾਂ ਦੇ ਉੱਪਰ ਸਮਾਨ ਸੀ ਪਾਣੀ ਭਰਿਆ ਸੀ ਘਰਾਂ 'ਚ ਦੇਖ ਕੇ ਦਿਲ ਫਟਦਾ ਸੀ ਕਿ ਯਾਰ ਕਿੱਦਾਂ ਗੁਜ਼ਾਰਾ ਕਰ ਰਹੇ ਵਿਚਾਰੇ ਲੈਟ ਵੀ ਨਹੀਂ ਉੱਥੇ ਕਿਸ ਤਰ੍ਹਾਂ ਰਹਿ ਰਹੇ ਤੇ ਉਸ ਵਕਤ ਅਸੀਂ ਨਹੀਂ ਸੋਚਿਆ ਸਾਨੂੰ ਇਹ ਸੋਚਿਆ ਵੀ ਨਹੀਂ ਸਾਡੇ ਭਰਾ ਆ ਇਨਸਾਨ ਨੇ ਮੇਰੇ ਨਵੀਂ ਨੇ ਸਾਨੂੰ ਜਿਹੜਾ ਪੈਗਾਮ ਦਿੱਤਾ ਸੀ ਉਹਦੇ ਉੱਤੇ ਅਮਲ ਕਰਨਾ ਸੀ ਦੇਖਣਾ ਨਹੀਂ ਵੀ ਕੌਣ ਹਿੰਦੂ ਕੌਣ ਸਿੱਖ ਕੌਣ ਦਲਿਤ ਯਾਰ ਸਾਡੀ ਐਸੇ ਮੌਕੇ ਦੇ ਉੱਪਰ ਇਨਸਾਨੀਅਤ ਧਰਮ ਨੂੰ ਜਿਹੜੇ ਲੋਕ ਵਾੜਦੇ ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਧਰਮ ਦਾ ਇਹਦੇ ਨਾਲ ਮਸਲਾ ਹੀ ਨਹੀਂ ਕੋਈ ਸਾਡੇ ਦਿਲ ਕਿੱਥੇ ਮਰ ਜਾਂਦੇ ਸਾਡਾ ਜ਼ਮੀਰ ਕਿੱਥੇ ਸੌ ਜਾਂਦਾ ਜ਼ਮੀਰ ਜਿਹਦਾ ਜਾਗਦਾ ਉਹ ਤਾਂ ਆਵਾਜ਼ ਹਮੇਸ਼ਾ ਬੁਲੰਦ ਕਰਦਾ ਤੇ ਪੰਜਾਬ ਦਾ ਕਲਚਰ ਹੈ ਇਹ ਸੱਭਿਆਚਾਰ ਹੈ ਸਾਨੂੰ ਕਦੀ ਕਿਸੇ ਵੇਲੇ ਨਾ ਕੋਈ ਵੀ ਵੀਡੀਓ ਹੁੰਦੀ ਕਈ ਵੇਲੇ ਸਾਨੂੰ ਨਹੀਂ ਵੀ ਵਧੀਆ ਲੱਗਦੀ ਹੈ ਨਾ ਕਿਸੇ ਦੀ ਵੀ ਯਾਰ ਨਾ ਨਹੀਂ ਇਹ ਸਹੀ ਨਹੀਂ ਕੀਤਾ ਇਹਨੇ ਯਾਰ ਹਨਾ ਕੋਈ ਵੀ ਵੀਡੀਓ ਹੋਵੇ ਪਰ ਅਸੀਂ ਕਦੀ ਸਾਡੀ ਕਦੀ ਇੰਨੀ ਹਿੰਮਤ ਨਹੀਂ ਪਈ ਵੀ ਅਸੀਂ ਅਗਲੇ ਨੂੰ ਗਲਤ ਕਮੈਂਟ ਕਰ ਦਈਏ ਕਿਉਂਕਿ ਗਲਤ ਕਮੈਂਟ ਕਰਦੇ ਆ ਜਿਹੜੇ ਆ ਉਹ ਫਿਰ ਉਹ ਕਮੈਂਟਾਂ ਦੇ ਵਿੱਚ ਹੀ ਬੋਲਣ ਜੋਗੇ ਹੁੰਦੇ ਉਹ ਵਾਕਿਆ ਸੱਚੀ ਕੁਛ ਕਰਨ ਜੋਗੇ ਨਹੀਂ ਹੁੰਦੇ ਖਾਨਦਾਨੀ ਲੋਕ ਇਹ ਕੰਮ ਨਹੀਂ ਕਰਿਆ ਕਰਦੇ ਬਾਈ ਜੀ ਜਿਹੜੇ ਖਾਨ ਸਹੀ ਗੱਲ ਹੈ ਜਿਹੜੇ ਖਾਨਦਾਨੀ ਲੋਕ ਆ ਇਹ ਕੰਮ ਨਹੀਂ ਕਰਿਆ ਕਰਦੇ ਕਿਉਂ ਕਿਉਂਕਿ
ਕਮੈਂਟਾਂ ਦੇ ਵਿੱਚ ਬੋਲਣਾ ਉਹ ਤਾਂ ਜਾਂ ਤਾਂ ਤੁਸੀਂ ਕਿਸੇ ਕੁੱਤੇ ਨੂੰ ਬਾਹਰ ਭੌਂਕਦਾ ਸੁਣ ਲਓ ਤੇ ਜਾਂ ਕਮੈਂਟਾਂ ਦੇ ਵਿੱਚ ਜਿਹੜਾ ਕੋਈ ਗਲਤ ਬੋਲਦਾ ਉਹਨੂੰ ਸੁਣ ਲਓ, ਇੱਕੋ ਹੀ ਗੱਲ ਹੈ ਹਨਾ। ਜਿਹੜਾ ਜਿਹੜਾ ਅਸਲ ਹੁੰਦਾ ਨਾ ਤੇ ਉਹ ਹੈ ਹੈਕ ਚ ਵੱਜਦਾ ਆ ਕੇ ਸਿੱਧਾ ਵੀ ਹਾਂ ਵੀ ਤੂੰ ਏਦਾਂ ਕਿੱਦਾਂ ਕੀਤਾ ਜਾਂ ਤੂੰ ਇੱਥੇ ਗਲਤ ਆ ਜਾਂ ਕਿੱਦਾਂ ਵੀ ਆ, ਤੇ ਹੈਕ ਚ ਵੱਜੂ ਹੈ ਨਾ ਬੰਦਾ ਆ ਕੇ। ਹੈਕ ਚ ਵੱਜੂ ਤਾਂ ਫਿਰ ਵੀ ਬੰਦਾ ਪਤਾ ਲੱਗਦਾ ਵੀ ਹਾਂ ਵੀ ਕੋਈ ਬੰਦਾ ਟੱਕਰਿਆ ਸੀ, ਆ ਕਮੈਂਟਾਂ ਦੇ ਵਿੱਚ ਕੀ ਹੋ ਜਾਣਾ, ਕੱਖ ਵੀ ਨੀ ਹੋਣਾ। ਉਹ ਕਹਿੰਦੇ ਨਾ ਬਾਈ ਜੀ ਤੁਹਾਡੀ ਬੋਲ ਬਾਣੀ ਤੋਂ ਤੇ ਤੁਹਾਡੇ ਸਟੇਟਸ ਤੋਂ ਹੀ ਪਤਾ ਲੱਗਦਾ ਵੀ ਤੁਹਾਡੀ ਤਰਬੀਅਤ ਕਿੱਦਾਂ ਹੋਈ ਆ, ਤੁਹਾਡਾ ਖਾਨਦਾਨ ਕਿਹੜਾ ਤੇ ਤੁਸੀਂ ਪੜ੍ਹੇ ਕਿੱਥੋਂ, ਤੁਹਾਨੂੰ ਤੁਹਾਡੀ ਦੇਖਭਾਲ ਕਿਹਨੇ ਕੀਤੀ ਹੈ, ਤੁਹਾਡੇ ਲਫ਼ਜ਼ਾਂ ਤੋਂ ਸਟੇਟਸ ਤੋਂ ਹੀ ਪਤਾ ਲੱਗਦਾ। ਉਹ ਭਾਈ ਜਾਨ ਮਾਂ ਬਾਪ ਦਾ ਦੇਖੋ, ਮੈਂ ਇਹ ਕਹਿੰਦਾ ਹੁੰਦਾ ਜਿਹੜੇ ਗਲਤ ਕਈ ਵੇਲੇ ਮੈਨੂੰ ਨੀ, ਬਹੁਤ ਸਾਰੇ ਸਿੰਗਰ ਆਪਣੇ ਸਾਰੇ ਸਿੰਗਰਾਂ ਨੂੰ ਕੋਈ ਗਾਲਾਂ ਬਾਲਾਂ ਕੱਢ ਦਿੰਦੇ ਕਦੀ ਕੁਛ ਕਦੀ ਕੁਛ ਕਦੀ ਕੁਛ। ਹੁਣ ਉੱਥੋਂ ਉਹਨਾਂ ਦਾ ਇਹ ਪਤਾ ਲੱਗਦਾ ਉਹ ਆਪਣੇ ਮਾਂ ਬਾਪ ਦੀ ਇੱਜ਼ਤ ਘਵਾਉਂਦੇ ਉੱਥੋਂ। ਬਿਲਕੁਲ, ਬੰਦਿਆਂ ਬੰਦਾ ਕੀ ਸੋਚਦਾ ਯਾਰ ਇਹਦੇ ਮਾਂ ਬਾਪ ਦੀ ਤਰਬੀਅਤ ਇੱਦਾਂ ਦੀ, ਯਾਰ ਮਾਂ ਬਾਪ ਨੇ ਉਹਨਾਂ ਨੇ ਇੱਦਾਂ ਦੀ ਅਕਲ ਦਿੱਤੀ ਹੈ। ਉਹ ਗੱਲ ਇਹ ਹੁੰਦੀ ਆ ਮਾਂ ਬਾਪ ਨੇ ਤਾਂ ਸਿਖਾਏ ਹੁੰਦੇ ਆ, ਮਾਂ ਬਾਪ ਨੇ ਤਾਂ ਸਹੀ ਚੀਜ਼ਾਂ ਸਿਖਾਉਣੀਆਂ, ਕਿਹੜਾ ਮਾਂ ਬਾਪ ਆਪਣੇ ਬੱਚੇ ਨੂੰ ਗਲਤ ਰਾਹ ਲਾਊਗਾ ਹਨਾ। ਇਹਨਾਂ ਦੀਆਂ ਆਪਦੀਆਂ ਸੋਸਾਇਟੀਆਂ ਖਰਾਬ ਹੋ ਜਾਂਦੀਆਂ ਨੇ ਤੇ ਫਿਰ ਬਾਅਦ ਦੇ ਵਿੱਚ ਮਾਂ ਬਾਪ ਤੇ ਬਲੇਮ ਆਉਂਦਾ। ਤੂੰ ਆਪਣੇ ਮਾਂ ਬਾਪ ਦੀ ਸ਼ਰਮ ਕਰੋ, ਕੋਈ ਘੱਟੋ ਘੱਟ ਵੀ ਆਪਣੇ ਮਾਂ ਬਾਪ ਦਾ ਖਿਆਲ ਕਰ ਲਓ। ਕਿਸੇ ਨੂੰ ਵੀ ਕਹਿਣ ਤੋਂ ਪਹਿਲਾਂ ਤੁਸੀਂ ਇਹ ਦੇਖੋ ਤੁਸੀਂ ਕਿਸੇ ਵੱਲ ਇੱਕ ਉਂਗਲੀ ਕਰਦੇ ਆ ਤਾਂ ਆਹ ਬਾਕੀ ਉਂਗਲਾਂ ਆਪਣੇ ਵੱਲ ਆ, ਇਹ ਦੇਖੋ। ਸੋ ਇਸ ਕਰਕੇ ਜੋ ਮਸਲਾ ਹੈਗਾ ਉਹ ਮਸਲੇ ਨੂੰ ਦੇਖੋ, ਐਵੇਂ ਬਕਵਾਸ ਨੀ ਕਰੀਦੀ ਐਵੇਂ ਕੁਛ ਕਦੀ ਕੁਛ। ਇੱਕ ਅੱਧੇ ਦਾ ਆਇਆ ਮੈਨੂੰ ਬਾਅਦ ਚੋਂ ਆਇਆ ਨੀ ਜਾਂਦਾ ਕਮੈਂਟ ਆਉਣ, ਆਵੇ ਸਹੀ ਕਿਸੇ ਦਾ ਨਾਲੇ ਆਈਡੀ ਨੋਟ ਆਰਟ ਦੇ ਨਾਲ ਪਿਆਰ ਹੈ, ਉਹਦੇ ਨਾਲ ਮੁਹੱਬਤ ਹੈ, ਇਨਸਾਨੀਅਤ ਦੇ ਨਾਲ ਮੁਹੱਬਤ ਹੈ। ਹੁਣ ਜ਼ੁਲਮ ਦਾ ਮਸਲਾ ਆਪਣੇ ਰਿਆਜ਼ ਤੋਂ ਨਹੀਂ, ਬਿਲਕੁਲ ਜੀ ਬਿਲਕੁਲ ਸਹੀ ਗੱਲ ਹੈ। ਆਪਣੇ ਰਿਆਜ਼ ਤੋਂ ਸਟੂਡੀਓ ਤੋਂ ਮੈਂ ਜਦੋਂ ਦੇਖੋ, ਮੈਂ ਸ਼ੋਅ ਤੋਂ ਵੀ ਆਉਣਾ, ਸ਼ੋਅ ਲਾ ਕੇ ਮੈਂ ਰੀਲਾਂ ਵੀ ਬਣਾਉਣੀਆਂ ਹੁੰਦੀਆਂ, ਮੈਂ ਸਿੱਧਾ ਹੀ ਸਟੂਡੀਓ, ਮੈਂ ਗਾਣੇ ਵੀ ਰਿਕਾਰਡ ਕਰਨੇ, ਸਿੱਧਾ ਹੀ ਮੈਂ ਸਟੂਡੀਓ ਪਹੁੰਚ ਜਾਣਾ ਕਿਉਂਕਿ ਮੈਨੂੰ ਚਾਰਜਰ ਦੇਈ ਯਾਰ, ਚਾਰਜਰ ਹੈ ਨੀ, ਉਹ ਦੂਜਾ ਲੈ ਕੇ ਆਈ, ਦੂਜਾ ਉਹ ਜਿਹੜਾ ਹੁੰਦਾ ਯਾਰ ਉਹ ਤਾਰਜੀ ਵਾਲਾ ਕੀ ਕਿਹਾ ਉਹਨੂੰ ਕਹਿੰਦੇ, ਐਕਸਟੈਂਸ਼ਨ ਲੈ ਕੇ ਆਈ ਨਾਲੇ, ਉਧਰ ਪਿਆ ਹੋਣਾ ਨਾਲੇ ਚਾਰਜਰ ਦੇ। ਜੀ ਭਾਈ ਪੂਰੇ ਪੰਜਾਬੀਆਂ ਵੱਲੋਂ ਹੱਕ ਅਦਾ ਕੀਤਾ ਹੈ ਔਰ ਅਲਹਮਦੁਲਿਲਾ ਅੱਲਾ ਦੇ ਵੀ ਸਾਥ ਦੇਗਾ ਔਰ ਸਾਰੇ ਲੋਕ ਤੁਹਾਡੇ ਨਾਲ ਇਨਸ਼ਾਅੱਲਾ ਖੜੇ ਹੈ, ਇਸ ਲਈ ਸਾਰੇ ਦੁਆਵਾਂ ਅੱਲਾ ਦਾ ਸ਼ੁਕਰ ਆ ਭਾਈ। ਮੈਂ ਤਾਂ ਹਰੇਕ ਸਾਰੇ ਪਾਸੇ ਮੈਂ ਸਾਰਿਆਂ ਨੂੰ ਜੋੜਨ ਨੂੰ ਫਿਰਦਾ ਰਹਿੰਦਾ ਹਮੇਸ਼ਾ। ਨਮਾਜ਼ ਮੈਂ ਰਿਕਾਰਡ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜਿਹੜੀਆਂ ਪੰਜ ਪੌੜੀਆਂ ਨੇ ਹਨਾ ਜਪਜੀ ਸਾਹਿਬ ਦੇ ਪਾਠ ਦੇ ਵਿੱਚ ਹਨਾ, ਜਪਜੀ ਸਾਹਿਬ ਦਾ ਪਾਠ ਮੈਂ ਰਿਕਾਰਡ ਕੀਤਾ ਆ। ਆਹ ਸ਼ਿਵ ਤਾਂਡਵ ਹੁਣ ਰੀਸੈਂਟਲੀ ਮੈਂ ਰਿਕਾਰਡ ਕਰਕੇ ਹਟਿਆ ਹਨਾ, ਤੇ ਮੈਨੂੰ ਤਾਂ ਸ਼ਿਵ ਤਾਂਡਵ ਤੇ ਵੀ ਕਈਆਂ ਨੇ ਕਿਹਾ ਵੀ ਤੂੰ ਐਸੇ ਹੈ ਵੈਸੇ ਹੈ ਹੈ ਮੁਸਲਮਾਨ ਹੋ ਕੇ ਐਸੇ ਕਰਦੇ। ਤੁਸੀਂ ਬਿਲਕੁਲ ਨਹੀਂ ਸੋਚਿਆ, ਤੁਸੀਂ ਪਿਆਰ ਦਾ ਸੰਦੇਸ਼ ਦੇਣਾ ਸੀ ਯਾਰ। ਮੈਨੂੰ ਕੋਈ ਲੋੜ ਹੀ ਨੀ ਹੈਗੀ ਭਾਈ ਯਾਰ, ਮੈਂ ਕਿਸੇ ਤੋਂ ਗਲਤ ਕਹੀ ਜਾਵੇ, ਪਰ ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਸਾਰਿਆਂ ਦੇ ਵਿੱਚ ਪਿਆਰ ਬਣਿਆ ਰਹੇ ਹਨਾ, ਸਾਰਿਆਂ ਦੇ ਵਿੱਚ ਪਿਆਰ ਬਣਿਆ ਰਹੇ, ਮੈਂ ਤਾਂ ਕਰਕੇ ਇਸ ਚੀਜ਼ ਨੂੰ ਕਰ ਰਿਹਾ ਹਨਾ। ਬਿਲਕੁਲ ਜੀ, ਸੋ ਇੱਧਰ ਨੂੰ ਕਰਦੇ ਥੋੜਾ ਜਿਹਾ, ਇੱਕ ਮਿੰਟ ਭਾਈ ਯਾਰ ਵੇਟ ਕਰਿਓ ਜੀ, ਚਾਰਜਰ ਦੇ ਬੇਟੇ। ਸੋ ਮੈਂ ਇਸ ਕਰਕੇ ਆਪਾਂ ਤਾਂ ਲੱਗੇ ਹੋਏ ਆ ਵੀ ਯਾਰ ਕੋਈ ਚੰਗਾ ਸੁਨੇਹਾ ਆਪਾਂ ਦੇ ਸਕੀਏ ਨਾ, ਕੁਛ ਚੰਗਾ ਸੁਨੇਹਾ ਦੇ ਸਕੀਏ, ਕੋਈ ਚੰਗਾ ਕੰਮ ਕਰ ਸਕੀਏ ਵੀ ਦੁਨੀਆ ਹੋਰ ਪਾਸੇ ਤੁਰੀ ਫਿਰਦੀ। ਆਪਣੇ ਮਾਂ ਬਾਪ ਦਾ ਇਤਰਾਮ ਕਰੋ, ਅਦਬੋ ਇਤਰਾਮ ਕਰੋ ਆਪਣੇ ਮਾਂ ਬਾਪ ਦਾ, ਵੀ ਗਲਤ ਪਾਸੇ ਨਾ ਜਾਓ। ਸੋ ਮੈਂ ਕਿਹੜੀ ਗੱਲ ਮਾੜੀ ਕਹਿ ਦਿੰਦਾ ਵਾ ਵੀ ਜਾਣੀ ਮਾਂ ਬਾਪ ਦਾ ਇਤਰਾਮ ਕਰਨਾ ਮਾੜੀ ਗੱਲ ਹੈ? ਉਹ ਹੈ ਨਾ ਜੀ, ਅਕੇਲਾ ਹੀ ਚਲਾ ਤਾ ਜਾਨਿਬੇ ਮੰਜ਼ਿਲ ਮਗਰ ਲੋਕ ਚਲਤੇ ਗਏ ਕਾਫਲਾ ਬਣਤਾ ਗਿਆ। ਤਾਂ ਸ਼ੁਰੂ ਵਿੱਚ ਹੱਥ ਗੱਲ ਕਰਨ ਵਾਲੇ ਲੋਕ ਬਹੁਤ ਥੋੜੇ ਹੁੰਦੇ ਆ, ਬਾਅਦ ਚ ਉਹੀ ਵੱਡੀਆਂ ਜਮਾਤਾਂ ਦੀ ਸ਼ਕਲ ਇਖਤਿਆਰ ਕਰ ਲੈਂਦੇ ਆ, ਇਸ ਲਈ ਇਨਸ਼ਾਅੱਲਾ ਜੀ ਬਹੁਤ ਵੱਡੀ ਗੱਲ ਹੈ ਤੇ ਲੋਕ ਤੁਰਨਗੇ ਨਾਲ ਔਰ ਕਾਫਲਾ ਜਿਹੜਾ ਵਧੇਗਾ ਇਨਸ਼ਾਅੱਲਾ। ਮੈਨੂੰ ਪਤਾ ਕੀ ਹੈ, ਮੈਨੂੰ ਕਿਸੇ ਦੀ ਫਿਕਰ ਨੀ ਹੈਗੀ, ਮੈਂ ਸਿਰਫ ਇਹੀ ਕਹਿੰਦਾ ਵੀ ਸਾਰੇ ਵਧੀਆ ਰਹਿਣ ਹਨਾ, ਵੀ ਮੈਨੂੰ ਮੈਨੂੰ ਤਾਂ ਇਨਸਾਨੀਅਤ ਦਾ ਆਇਆ ਵੀ ਹਾਂ ਯਾਰ ਵੀ ਜਿਹੜੇ ਆ ਕਿਸੇ ਦੇ ਨਾਲ ਮਾੜੀ ਨਾ ਹੋਵੇ ਹਨਾ, ਆਪਾਂ ਨੂੰ ਇਹੀ ਸਿਖਾਇਆ ਗਿਆ ਵੀ ਕਿਸੇ ਨਾਲ ਮਾੜੀ ਨਾ ਹੋਵੇ ਵੀ ਸਾਰੇ ਵਧੀਆ ਰਹਿਣ ਆਪੋ ਆਪਣੇ ਘਰਾਂ ਦੇ ਵਿੱਚ ਹਨਾ, ਆਪਣੇ ਮਾਂ ਬਾਪ ਦੀ ਖਿਦਮਤ ਕਰਨ, ਆਪਣਾ ਸਾਰੇ ਜਾਣੇ ਵਧੀਆ ਇੱਕ ਵਧੀਆ ਇੱਕ ਚੰਗੇ ਵਿਚਾਰ ਲੈ ਕੇ ਚੱਲਣ
ਆਪਾਂ ਨੂੰ ਤੇ ਇਹ ਆ ਤੇ ਆਪਾਂ ਮਾੜਾ ਕਿਸੇ ਨੂੰ ਕਹਿੰਦੇ ਨਹੀਂ ਯਾਰ ਆਪਾਂ ਨੂੰ ਲੋੜ ਹੀ ਕੀ ਆ ਆਪਾਂ ਆਪ ਹੀ ਨਹੀਂ ਚੰਗੇ ਯਾਰ ਆਪਾਂ ਕਿਸੇ ਨੂੰ ਮਾੜਾ ਕੀ ਕਹਿਣਾ ਬਿਲਕੁਲ ਵੇਲ ਹੀ ਨਹੀਂ ਆਪਣੇ ਕੋਲ ਆਪਣੇ ਕੰਮ ਤੋਂ ਫੁਰਸਤ ਨਹੀਂ ਆਪਣੇ ਸਿਸਟਮ ਤੋਂ ਫੁਰਸਤ ਨਹੀਂ ਜਿਹੜੇ ਬੰਦੇ ਨੂੰ ਬਾਜੀ ਇਹ ਕੰਮ ਤਾਂ ਵੇਲਿਆਂ ਦਾ ਜਿਹੜੇ ਆਹ ਗਲਤ ਕਿਸੇ ਨੂੰ ਕਹਿੰਦੇ ਆ ਮੈਂ ਹੁਣ ਵੀ ਬਹਿ ਜਾਵਾਂ ਕਿਤੇ ਵੀ ਬਹਿ ਜਾਵਾਂ ਅੱਲਾ ਦੀ ਗੱਲ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਗੱਲ ਉਸਤਾਦ ਨੁਸਰਤ ਅਲੀ ਖਾਨ ਸਾਹਿਬ ਦੀ ਗੱਲ ਇਹ ਤੋਂ ਇਲਾਵਾ ਮੈਂ ਗੱਲ ਹੀ ਨਹੀਂ ਕਰਦਾ ਕਿਸੇ ਨਾਲ ਕੋਈ ਜ਼ਬਰਦਸਤ ਕਾਹਨੂੰ ਆਪਣਾ ਕਿਸੇ ਦੀ ਕਿਸੇ ਨੇ ਕੋਈ ਵੀ ਗੱਲ ਸੁਣਾ ਦਿੱਤੀ ਮੈਨੂੰ ਕਹਿ ਤਾ ਬਈ ਯਾਰ ਉਹ ਇਦਾਂ ਫਲਾਣਾ ਮੈਂ ਕਿਹਾ ਯਾਰ ਛੱਡ ਨਹੀਂ ਸਾਡੇ ਅੱਲਾ ਦੀ ਗੱਲ ਕਰ ਸਾਡੇ ਆਈਡੀਅਲੀ ਹਜ਼ੂਰ ਨੂੰ ਪੂਰਾ ਦਿਨ ਮੇਰੇ ਨਾਲ ਬੈਠਾ ਹਜ਼ੂਰ ਤੋਂ ਵਧੀਆ ਹੋਰ ਕੋਈ ਟੌਪਿਕ ਹੋ ਹੀ ਨਹੀਂ ਸਕਦਾ ਕੋਈ ਹੋ ਹੀ ਨਹੀਂ ਸਕਦਾ ਉਹਨਾਂ ਦੀਆਂ ਇੰਨੀਆਂ ਹਦੀਸਾਂ ਆ ਜਾਂ ਉਹਨਾਂ ਦੇ ਇੰਨੇ ਜਾਣੀ ਕਿ ਇੰਨਾ ਕੁਛ ਉਹਨਾਂ ਨੇ ਦਿੱਤਾ ਆ ਤੇ ਆਪਾਂ ਤੋਂ ਹੋਰ ਕੋਈ ਗੱਲ ਕਰ ਹੀ ਨਹੀਂ ਸਕਦੇ ਬਿਲਕੁਲ ਜੀ ਹੈਨਾ ਤੇ ਜਿਨ੍ਹਾਂ ਦੇ ਨਾਲ ਮੈਂ ਵਧੀਆ ਮੈਂ ਹੱਸ ਕੇ ਹਰੇਕ ਨੂੰ ਹੱਸ ਕੇ ਬੁਲਾਉਣਾ ਤੇ ਨਜਾਇਜ਼ ਮੈਂ ਕਿਸੇ ਦੀ ਸੁਣਦਾ ਨਹੀਂ ਠੀਕ ਹੈ ਜੀ ਨਾ ਹੀ ਮੈਂ ਸੁਣਨੀ ਆ ਮੈਂ ਕਿਹੜਾ ਕਿਸੇ ਤੋਂ ਲੈ ਕੇ ਖਾਣਾ ਅੱਲਾ ਦੇਣ ਵਾਲਾ ਯਾਰ ਮੈਂ ਕਿਸੇ ਤੋਂ ਕੀ ਲੈਣਾ ਆਪਾਂ ਸਿਰਫ ਆਵਾਜ਼ ਉਠਾ ਰਹੇ ਇਨਸਾਨੀਅਤ ਵਾਸਤੇ ਆਵਾਜ਼ ਉਠਾ ਰਹੇ ਵੀ ਬੰਦਿਆਂ ਵਾਲੇ ਕੰਮ ਕਰੋ ਉੱਤੇ ਆਵਾਜ਼ ਉਠਾਓ ਤੁਸੀਂ ਹੈ ਜਿਹੜਾ ਤੁਸੀਂ ਕਮੈਂਟਾਂ ਦੇ ਵਿੱਚ ਏਦਾਂ ਕਰਨ ਡਿਆ ਤੇ ਹੁਣ ਤੁਸੀਂ ਇਹ ਦੇਖੋ ਮੈਂ ਚੁੱਪ ਕਰਕੇ ਬੈਠਾ ਰਹਿੰਦਾ ਮੈਂ ਕੁਛ ਨਾ ਕਹਿੰਦਾ ਇਹਨੇ ਫੇਰ ਕਮੈਂਟ ਕਰੀ ਜਾਣਾ ਸੀ ਹੁਣ ਮੈਂ ਥੋੜ੍ਹਾ ਜਿਹਾ ਦਿੱਤਾ ਮੈਂ ਤਾਂ ਨਾਲੇ ਕਿਸੇ ਦਾ ਕਮੈਂਟ ਏਦਾਂ ਦਾ ਨਹੀਂ ਆਇਆ ਹੁਣ ਹੁਣ ਪਤਾ ਆਈ ਡੀ ਨੋਟ ਹੋ ਜਾਣੀ ਹੈ ਨਾਲੇ ਨਾਲੇ ਸਹੀ ਹੈ ਅਸੀਂ ਇਕੱਲੇ ਕਲਾਕਾਰ ਨਹੀਂ ਹੈਗੇ ਵੀਰ ਜੀ ਅੱਲਾ ਨੇ ਬਹੁਤ ਨਵਾਜ਼ਿਆ ਹੋਇਆ ਹਾਂ ਇਹ ਸਮਝ ਲਿਓ ਮੇਰਾ ਵੀਰ ਹਾਂ ਹਰ ਪਾਸੇ ਨੂੰ ਓਕੇ ਰਿਪੋਰਟ ਆ ਅੱਲਾ ਦਾ ਸ਼ੁਕਰ ਆ ਨਾਲੇ ਜੀ ਇਹਦੇ ਨਾਲ ਹੀ ਪੰਜਾਬੀ ਜਿਹੜੇ ਨੂੰ ਅਣ ਕਿਸੇ ਤੋਂ ਕੋਈ ਗੱਲ ਸੁਣਿਆ ਕਰ ਬੰਦੇ ਚ ਰਹਿਣੀ ਬਗੈਰ ਮਤਲਬ ਤੋਂ ਸੁਣੋ ਨਾ ਆਪਣਾ ਕੰਮ ਕਰਦੇ ਰਹੋ ਪਿਆਰ ਮੁਹੱਬਤ ਦਾ ਪੈਗਾਮ ਜਿੱਥੇ ਤੱਕ ਪਹੁੰਚਾ ਸਕਦੇ ਆਪਾਂ ਬਗੈਰ ਮਤਲਬ ਤੋਂ ਸੁਣਦੇ ਵੀ ਆ ਉਹ ਵੀ ਹਰਾਮ ਆ ਬਿਲਕੁਲ ਬਿਲਕੁਲ ਆਪਾਂ ਬਗੈਰ ਮਤਲਬ ਤੋਂ ਕਿਸੇ ਤੋਂ ਸੁਣ ਲੈਣੇ ਆ ਉਹ ਵੀ ਚੀਜ਼ ਜ਼ੁਲਮ ਕਰਨਾ ਤੇ ਸਹਿਣਾ ਤੇ ਜ਼ੁਲਮ ਸਹਿਣਾ ਸਹਿਣਾ ਉਹ ਤੋਂ ਵੀ ਜ਼ਿਆਦਾ ਵੱਡਾ ਗੁਨਾਹ ਆ ਇਸ ਕਰਕੇ ਅੱਲਾ ਸਲਾਮਤ ਰੱਖੇ ਤੁਹਾਨੂੰ ਸਾਰਿਆਂ ਨੂੰ ਵਧੀਆ ਵਧੀਆ ਰਿਹਾ ਕਰੋ ਤੁਹਾਡੇ ਮਾਂ ਬਾਪ ਦੀ ਤੁਸੀਂ ਇਹ ਦੇਖਿਆ ਕਰੋ ਵੀ ਉਹਨਾਂ ਦੀ ਰੈਪੂਟੇਸ਼ਨ ਕੀ ਬਣੂਗੀ ਜੇ ਅਸੀਂ ਕੁਛ ਮਾੜਾ ਚੰਗਾ ਕਹਾਂਗੇ ਤਾਂ ਜੇ ਕਿਸੇ ਨਾਲ ਵਧੀਆ ਸਲੂਕ ਕਰੋਗੇ ਤਾਂ ਅਗਲਾ ਇਹ ਵੀ ਕਹੂਗਾ ਵੀ ਯਾਰ ਤੁਹਾਡੇ ਮਾਂ ਬਾਪ ਨੇ ਚੰਗੀ ਤਰਬੀਅਤ ਦੇ ਨਾਲ ਤੁਹਾਨੂੰ ਨਵਾਜਿਆ ਬਿਲਕੁਲ ਜੀ ਬਿਲਕੁਲ ਹੈਨਾ ਤੇ ਨਾਲੇ ਹੁਣ ਇਹ ਜ਼ਿਆਦਾ ਇਜ਼ਰਾਈਲੀ ਜਿਹੜੇ ਆ ਤੇ ਉਹ ਹੁਣ ਫਿਲਿਸਤੀਨ ਦੇ ਵਿੱਚ ਮਸਜਿਦ ਅਕਸਾ ਦਾ ਉਹਨੂੰ ਇਹਨਾਂ ਦਾ ਹੁਣ ਇਹ ਆ ਵੀ ਉਹਨੂੰ ਢਾ ਕੇ ਤੇ ਉਹ ਇੱਕ ਉਹ ਬਣਾਉਣਾ ਚਾਹੁੰਦੇ ਨੇ ਹਨਾ ਕੁਛ ਸੁਣਨ ਚ ਆਇਆ ਸੀ ਮੈਨੂੰ ਇਹ ਮੁਫਤੀ ਸਾਹਿਬ ਜੀ ਜੀ ਉਹਨੂੰ ਢਾ ਕੇ ਆਪਣਾ ਇੱਕ ਅਲੱਗ ਤਰ੍ਹਾਂ ਦੀ ਜਿਹੜੀ ਇਮਾਰਤ ਹੈ ਆਪਣੇ ਜ਼ਹਿਨ ਦੇ ਮੁਤਾਬਿਕ ਉਹ ਬਣਾਉਣਾ ਚਾਹੁੰਦੇ ਆ ਜੋ ਕਿ ਇਨਸ਼ਾਅੱਲਾ ਕਿਆਮਤ ਤੱਕ ਨਹੀਂ ਹੋ ਸਕਦੀ ਇਨਸ਼ਾਅੱਲਾ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਜੋ ਫਰਮਾਇਆ ਉਹ ਸੱਚ ਹੋਇਆ ਤੇ ਕਿਆਮਤ ਤੱਕ ਜੋ ਜੋ ਹੋਣ ਵਾਸਤੇ ਉਹਨਾਂ ਨੇ ਕਿਹਾ ਹੋਇਆ ਉਹ ਹੋ ਕੇ ਰਹੇਗਾ ਤਦੀ ਕਿਆਮਤ ਆਣੀ ਹੈ ਇਸ ਲਈ ਕੋਈ ਕਿੰਨਾ ਮਰਜ਼ੀ ਜ਼ੋਰ ਲਗਾ ਲਵੇ ਇਸਲਾਮ ਨੂੰ ਨਹੀਂ ਦਬਾ ਸਕਦਾ ਤੇ ਬੈਤੁਲ ਮੁਕੱਦਸ ਦੇ ਉੱਪਰ ਜਿੰਨੇ ਮਰਜ਼ੀ ਹਮਲੇ ਕਰ ਲੈਣ ਉਹਨੂੰ ਕੋਈ ਨਹੀਂ ਢਾ ਸਕਦਾ ਸਾਡੇ ਦਿਲਾਂ ਦੇ ਵਿੱਚੋਂ ਪਿਆਰ ਮੁਹੱਬਤ ਔਰ ਈਮਾਨ ਦੀ ਤਾਕਤ ਨੂੰ ਕੋਈ ਖਤਮ ਨਹੀਂ ਕਰ ਸਕਦਾ ਇਨਸਾਨੀਅਤ ਸਭ ਤੋਂ ਵੱਡਾ ਮਜ਼ਹਬ ਹੈ ਲੇਕਿਨ ਉਹਦੇ ਨਾਲ ਹੀ ਜਿਹੜਾ ਸਾਡਾ ਧਰਮ ਨਬੀ ਦੀਆਂ ਸਿੱਖਿਆਵਾਂ ਨੇ ਉਹਨਾਂ ਨੂੰ ਅਸੀਂ ਨਾਲ ਲੈ ਕੇ ਚੱਲਦੇ ਹਾਂ ਤੇ ਉਹਨਾਂ ਦੇ ਨਾਲ ਹੀ ਜ਼ਿੰਦਗੀ ਗੁਜ਼ਾਰਨ ਨੂੰ ਆਪਣੇ ਲਈ ਕਾਮਯਾਬੀ ਸਮਝਦੇ ਹਾਂ ਹੁਣ ਸਭ ਤੋਂ ਪਹਿਲਾਂ ਮਸਜਿਦ ਅਕਸਾ ਹਨਾ ਮੇਰੇ ਖਿਆਲ ਮੱਕਾ ਸ਼ਰੀਫ ਤੋਂ ਵੀ ਪਹਿਲਾਂ ਦੇਖੋ ਦੁਨੀਆਂ ਦੇ ਵਿੱਚ ਜਿਹੜੀ ਦੂਸਰੀ ਮਸਜਿਦ ਬਣੀ ਹੈ ਉਹ ਮਸਜਿਦ ਅਕਸਾ ਹੈ ਪਹਿਲੀ ਮਸਜਿਦ ਹਰਾਮ ਬੈਤੁੱਲਾ ਸ਼ਰੀਫ ਦੂਸਰੀ ਮਸਜਿਦ ਅਕਸਾ ਜੀ ਜੀ ਤੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਤੋਂ ਸਾਹਿਬਾਂ ਨੇ ਜਦੋਂ ਪੁੱਛਿਆ ਸੀ ਅੱਲਾ ਦੇ ਨਬੀ ਪਹਿਲੀ ਮਸਜਿਦ ਕੌਣ ਆਇਆ ਕਾਬਤੁੱਲਾ ਮਸਜਿਦ ਹਰਾਮ ਦੂਸਰੀ ਕਿਹੜੀ ਆਪਣੇ ਫਰਮਾਇਆ ਮਸਜਿਦ ਅਕਸਾ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਕਿ ਮਸਜਿਦ ਅਕਸਾ ਦੇ ਅੰਦਰ ਇੱਕ ਨਮਾਜ਼ ਪੜ੍ਹਨ ਦਾ ਸਵਾਬ 500 ਨਮਾਜ਼ਾਂ ਦੇ ਬਰਾਬਰ ਹੈ
बेशक इन्ना बड़ा अजर और सवाब है उत्थे। अच्छा एक बार जो रोमिया ने रोम के लोगों ने जुल्म और इस्तेबदाद किया ना तो उन्होंने रोकने के लिए पांच जी हजार तो वह सहाबा इकराम ने जामे शहादत नोश किया फलस्तीन के अंदर। तो इन्निया सारिया मतलब सहाबा दियां नबिया दियां कबरां उत्थे ने। बाबे लूत उत्थे है, हजरत लूत अलैहि सलाम की जिहड़ी कौम के उपर अजाब आया सी उत्थी उस अजाब नूं अल्लाह ने खत्म किया सी। ते हजरत ईसा अलैहि सलाम नूं जदों कतल करन दी प्लानिंग दुश्मनां ने की अल्लाह ने उन्होंने आसमान तो फलस्तीन की सरजमीन तो ही उठाया सीगा। जदों हजरत ईसा अलैहि सलाम हजरत जी मरियम अलैहि सलाम के पेट चो पैदा होए तो उसी सरजमीन फलस्तीन के उपर पैदा हुए सीगे। ते हजरत सुलेमान अलैहि सलाम ने जिहड़ी पूरी दुनिया के उपर हुकूमत की वह फलस्तीन की सरजमीन के उपर बैठ के ही की है। हजरत दाऊद अलैहि सलाम ने अपना रहन सहन का जिहड़ा सिस्टम सी वह फलस्तीन के अंदर ही रखिया और उत्थी उन्होंने अपना एक मेहराब भी बनवाया। तालूत और जालूत का एक मशहूर किस्सा कुरान करीम के अंदर है। वह जमीन ते आन के क्यामत दे करीब और खूनरेजी करेंगे फसाद मचाएंगे ते वह भी फलस्तीन की सरजमीन ते ही होएगा। हजरत जी ईसा अली सलाम ने जिहड़े वह दज्जाल नू कतल करेंगे वह भी फलस्तीन दे विच बाबे लूत दे उपर ही कतल करेंगे। ते बहुत सारियां इस्लामी चीजें जिहड़ियां जुड़ियां हैं। साडा रूह और दिल का रिश्ता है, इहनू कोई चाह के भी नहीं खत्म कर सकता। इसलिए खुदा दे वास्ते साडे जज्बात दे नाल खिलवाड़ ना करो, इंसानियत लई आवाज़ नूं बुलंद करो। मैं सब नूं यही अपील करूंगा, यही दरखास्त करूंगा, यही मैं सब नूं कहूंगा कि दुआवां करो। आपां जिन्नियां हो सकदियां प्यार वंडिया करो यार, मुहब्बत वंडिया करो, इहदी जी जरूरत है। नफरत तां सारी फैलाउंदे है। मीडिया नूं देख लो, बिल्कुल वो दहशतगर्द साबित करार कर देने ते लग्या होया है। ते होर ऐसे नफरती लोग जिहड़े है, देखो जी जिदा अग नूं अग नाल नहीं बुझाया जा सकता, पानी की जरूरत है। इसी तरह नफरत नूं नफरत नाल खत्म नहीं किया जा सकता, मुहब्बत की जरूरत है। मुहब्बत के जी दीवे जलाने होंगे, मुहब्बत का पैगाम देना होगा। असी जमीयत उलमा की तरफ तो जी एक धार्मिक जथेबंदी है पूरे मुल्क की सब तो पुरानी, वालों असं ये प्रोग्राम बड़े बड़े सम्मेलन भी करते रहने, लोगों को कहते भी रहने। साडा पेशा दिन रात यही है कि प्यार और मुहब्बत जिन्ना ज्यादा तो ज्यादा बनया रहे वो घट है। साडा देश ये ही तरक्की कर सकता है, जी पूरी दुनिया के अंदर अमनो अमान ताइयों कायम रह सकता है। तो असी अगर मतलब अमनो अमान प्यार मुहब्बत मुल्क च रखा ता ही असं भी जिंदा रह सकते हैं, ता ही असं भी तरक्की कर सकते हैं। साडे जी वडेरियां बिल्कुल दी तालीम जी है जी, बिल्कुल साडे मुल्क नूं असी बहुत कुर्बानियां दे के आजाद कराया। मुल्क दे अंदर कोई गुंडागर्दी, कोई दहशतगर्दी, कोई नफरती गल्लां जिहड़ियां हैं उन्हां नूं दबाउण दे लई लड़ना नहीं है, अपने बोलना नहीं है, बल्कि अपने जी मुहब्बत दे पैगाम नूं पहुंचाना है। इंशाल्लाह अपने आप एक ना एक दिन जी उन्हां दे दिल दे अंदर मुहब्बत पैदा हो जाएगी। मेरे नबी ने फरमाया मिठा बोल बोलिया करो, ऐसे बोल बोलिया करो जिदे नाल तुहाडे बोल दे जरिए किसी का दिल खुश हो जाए। और किसी यतीम के सर ते हाथ रख दिया करो, कोई रोंदा होवे ना उन्हें सीने नाल ला लिया करो, कोई नंगा उन्हें कपड़ा पहनाया करो। मेरे नबी दी जरा तारीख पढ़ के देखना वो लोग जिहड़े इस्लाम ते वार करदे है। सोने रसूल दी जिंदगी नूं वो नहीं जानदे जिन्हां ने आके सारे नूं सीने नाल लाया सीगा। और अज ये दुनिया कायम है, जब तक मुसलमान जिंदा है दुनिया के अंदर प्यार मुहब्बत कायम है, ये दुनिया कायम है। जो तो प्यार मुहब्बत नहीं रहेगा, मुसलमान नहीं रहेगा, इस्लाम नहीं रहेगा, ईमान वाले नहीं रहेंगे, साडा ईमान और अकीदा ये दुनिया भी खत्म हो जाएगी। इसलिए मेरी बार बार ये दरखास्त है कि जेडे चंगा काम करते होंगे ना भरावो उन्होंने एप्रीशिएट करा करो, उन्होंने नाल मोढ़े नाल मोढ़ा ला के खड़ा करो, भद्दे कमेंट ना करा करो और सोचा करो, तहकीक करा करो, गहराई च जाया करो कि ये गल और मुद्दा है की। तो इसलिए साडा सब का फर्ज बनता है असं मिल के हंबला मारीए, जुल्म के खिलाफ आवाज जी है उन्होंने बुलंद करिए। और खास तौर पर मैं अपने मुसलमान भरावों को भी ये कहूँगा कि नबी की तालीमात से वध तो वध चलो ताकि आने वाले टाइम जो तुहानू होर कमजोर ना होना पवे, तुहानू होर जलील और रुसवा ना होना पवे। तुसीं पूरी दुनिया च इसलिए जलील और रुसवा हो रहे हो कि तुसीं नबी की तालीम नूं छड्ड दिता। तुहाडा तां मजहब वो है जिहड़ा सारे मजहबां नूं नाल लैके चलण वाला। कुरान ने पता की किया, वला तसुब्बुल लजीना यदउना मिन दूनिल्लाह फयसुब्बुल्लाह अदवम बिगैर इल्म। मुसलमानां नूं किया कि तुसीं हिंदू भरावां दे या सिखां दे या दलितां दे किसे भी गुरु नूं या उहनां दे मजहब नूं गाल नहीं कढ़नी। कुरान च लिखिया, बिल्कुल कुरान दी आयत है, कुरान ये कह रहे सानूं कि ठीक है तुहाडे दीन नूं नहीं मनदे कोई गल नहीं, तुसीं उहनां दे धर्म गुरुआं नूं या उहनां दे मजहब नूं गाल नहीं कढ़नी। कुरान जिहड़े पढ़दे नहीं, जिहड़े सिखदे नहीं, जिन्हां ने कदे देखिया ही नहीं है,
तो चलिया कुरान के उपर हमला करने वास्ते और चलिया कुरान से टिप्पणी करने वास्ते। तो इसलिए इस्लाम बड़ा खुला जहा मजहब है, बड़ा पाक सुथरा मजहब है और बड़ा ही प्यार और मुहब्बत का मजहब। उन्होंने पढ़ो, उन्होंने सीखो, किसी मौलवी के राबता करो, वह तो पुछो, साढ़े नाल इंशाला राबता करो। बाई जी ने भी, खान साहब बाई जी ने भी अल्लाह ने बहुत इल्म दीन की समझ दिती है, बहुत इंसानियत का इन्होंने दिल के अंदर दर्द है। इन्होंने राबता करके पुछो, जेडे भी चंगे लोग ने ना, चंग्या अगे वध्या वधाउना, डिग्या उठाउना। यह नहीं है भी जो डिग्या होर गेर दो, ये को माल क्यों आ गया, बर्बाद हो जाए। यह सारिया हसद है, दिल की नफरत है, दिल की गंदगी है। ये बंदा पक्का मुसलमान नहीं रहा। इस्लाम के अंदर ऐसे लोगों की कोई गुंजाइश नहीं जेडे दिल च किसी के बारे गलत ख्याल या दिमाग या अख जी की गलत देखती, कन्न जी का गलत सुनता, पैर जी दे चल के गुनाह वाल जाते, वह मुसलमान इस्लाम च नहीं मनिया जाता। इसलिए इस्लाम तो बहुत पवित्र मजहब है मेरे भरावो। थोड़ी थोड़ी गल के उपर एवं फतवे ना ला दिया करो, एवं ना कह दिया करो कि ये गुंडागर्दी है जी, ये दहशतगर्दी है। इस मुल्क के अंदर असी सदियों तो रह रहे हैं, प्यार नाल मुहब्बत नाल पूरी दुनिया च मशहूर हाँ अलहमदुल्ला। असी साडा सूबा जिहड़ा वह पूरे मुल्क के अंदर ऐसा सूबा है जिसकी मिसाल सारी दुनिया दी जाती, गल वखड़ी पाने असी हरिक दे नाल। तो यही असी करना भी है, सारे ने दिलों की मैल और कुचैल साफ करके ये अपने वो करना है कि अपने माँ बाप के नाम उच्चा करना, उन्हों की इज्जत करनी, एहतराम करना, पड़ोसियों का ख्याल रखना, अपने मुहल्ले की सफाई सुथराई हो, अपने हाथ और जुबान तो किसी को तकलीफ ना पहुंचे। ये बेसिक चीजा जड़िया बंदे सही माना च मुसलमान बना दी। दाढ़ी नाल, पगड़ी नाल, नमाजा नाल, तस्बीहां नाल बंदा सही मुसलमान नहीं बनता। बंदा मुसलमान सही बनता दिल को पाक और साफ करने, जिदा दिल पाक नहीं साफ नहीं वह धजदा उठ के जिन्नी मर्जी पढ़ी जाए। दिल च तो वो यही है कि सुबह न उठन सर पहला अपने पड़ोसी के घर के मूहरे कूड़ा झाड़ू ला के कर देना, पहला उन्होंने दुख पहुँचाना, पहला उन्होंने तकलीफ पहुँचानी। फिर तेरिया तहजुदा का दियाँ, नमाजा का दियाँ, तस्बियां का दियाँ, रब तो दिल को देखता है। जे तेरा दिल साफ है ना, तू एक रुपया दे उही करोड़ों वर्गा, जे तेरे दिल च दिखावा है तू करोड़ों दे कख भी नहीं। इसलिए ये इस्लाम दी सिख्यावां ने अलहमदुल्ला तुसीं भी बहुत हद तक जानदे हो कि मेरे जिहड़े सुणदे ने भरा वह भी मैनूं उम्मीद है इंशाल्लाह इन्हां गल्लां नूं समझणगे भी और इहदे मुताबक अमल भी करनगे जी। बाकी भजन गल बहुत लंबी चल गई है, अनुवाद हो गया, ते आई होप कि तुसीं हुण समझोगे ते दुआ करो। आपां होर कुछ नहीं करन नूं कहिंदे, बस दुआ करो ते जिन्ने जोगे तुसीं हैगे आ उहनां उहनां थोड़ा थोड़ा अपना सदका कढ के उहनां नूं बेचारिआं नूं भेजो जिन्हां नूं लोड़ आ। ठीक है जी, थोड़े थोड़े पैसे जिन्ने जोगे भी तुसीं पाउण जोगे आ उन्होंने थोड़े थोड़े पैसे यार कट के तुसीं प्लीज उन्हां नूं जरूर भेजो, है ना, क्यों बेचारे उन्हां दे कोल पैसे भी है नहीं गे, उन्हां तों खाण पीण नूं भी कुछ है नहीं गा। ठीक है जी, ते इस करके अपने पंजाबी दा पहला मन्ने जांदे, बिल्कुल जी बिल्कुल, ते इस करके प्लीज तुसीं है ना बस दुआ करो ना वास्ते, है ना, कोई गुरुद्वारे च आ, कोई मंदिर च आ, कोई गिरजा घर च आ, है ना, ते कोई मस्जिद च आ, कोई बस दुआ करो। आप तो यही कहने बस दुआ करो ना वास्ते, है ना, अल्लाह पूरी इंसानियत दा बाकी अल्लाह तुहानू सलाम, पूरी इंसानियत उपर रहम और करम फरमाए अल्लाह सब दी हिफाजत। हाँ, बाकी मैनू बाकी मैं तुहानू सारयां नू यही तुहाडे वास्ते दुआ करदा वी अल्लाह तुहानू सारयां नू तंदुरुस्ती देवे, तुहानू तंदुरुस्त रखे, तुसीं हमेशा वधिया रहो, अपने माँ बाप की खिदमत करते रहो, ते आप तुहाडे माँ बाप तुहानू दुआवां देंदे रहण। बड़ी मेहरबानी, शुक्रिया, ते भाईया तुहाडा भी बहुत बहुत शुक्रिया कि तुसीं साडे नाल आए, तुसीं सानूं इन्ना टाइम दित्ता, बड़ी बड़ी मेहरबानी तुहाडी, ते हुण आपां अल्लाह हाफिज़ कहीए सारयां नूं, नमाज़ पढ़ीए इंशाल्लाह। हां, शुक्रिया जी, अल्लाह दा शुक्रिया, अलहमदुलिल्लाह। ते चलो ठीक है जी, ख्याल रखियो तुसीं अपना, जिहड़े मेरे नाल जुड़े ने उहनां दा बहुत बहुत थैंक यू, ते जिहड़े नहीं भी जुड़े वो फिर बाद दे विच देख लियो, तुहाडी बड़ी मेहरबानी, शुक्रिया, सलाम अलैकुम, अल्लाह हाफिज़, ख्याल रखियो, ओके भाई जान, अल्लाह जी, अल्लाह हाफिज़, ओके जी।